अगर तुसी घर बैठे you don't know what to do with your life or what you want to be in your life, watch this program, it might change your life. ਅਕਾਲ ਚੈਨਲ ਨੂੰ ਸਬਸਕ੍ਰਾਈਬ ਕਰੋ ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ। ਸਤਿ ਸ਼੍ਰੀ ਅਕਾਲ, ਮੈਂ ਹਰਪਾਲ ਜਾਲੀ ਹਮੇਸ਼ਾ ਦੀ ਤਰ੍ਹਾਂ ਤੁਹਾਡਾ ਸਵਾਗਤ ਕਰਦੇ ਹਾਂ ਦ ਲੇਟ ਸ਼ੋ। ਮੈਂ ਲੇਟ ਸ਼ੋ ਦੇ ਵਿੱਚ I'm always so excited because ਮੈਂ ਤੁਹਾਨੂੰ ਦੱਸਿਆ ਹਮੇਸ਼ਾ intellectual guest ਲੈ ਕੇ ਆਉਣਾ from all the different parts of life ਦੇ ਵਿੱਚੋਂ ਲॉर्ड ਹੋਣ, MP ਹੋਣ, ਡਾਕਟਰਸ ਵਗੈਰਾ ਹੋਣ, ਆਪਣੀ ਬ੍ਰਿਟਿਸ਼ ਫੋਰਸਿਸ ਹੋਣ। ਅੱਜ ਬੈਂਕ ਹੌਲੀਡੇ ਸਪੈਸ਼ਲ ਹੈਗਾ and I'm so honored and so privileged to have my two beautiful guests today. Please ਤੁਸੀਂ tune ਦੇਖੋ, ਸਾਰਾ ਦੇਖੋ ਪ੍ਰੋਗਰਾਮ, very inspiring। ਮੈਂ ਤੁਹਾਨੂੰ ਸਾਰਿਆਂ ਨੂੰ ਮੈਸੇਜ ਵੀ ਭੇਜਿਆ ਸੀ ਜਿਨ੍ਹਾਂ ਨੂੰ ਮੈਂ ਭੇਜ ਸਕਿਆ ਨਾ, ਪਲੀਜ਼ ਆਪਣੇ ਬੱਚਿਆਂ ਨੂੰ ਕਿਆ ਕਰੋ, ਵਾਚ ਕਰੋ, ਬਿਕੋਜ਼ ਦਿਸ ਸ਼ੋ ਇਜ਼ ਬੇਸਿਕਲੀ ਫॉर the elders as well of course and for the ਬੱਚਿਆਂ ਲਈ। ਅਗਰ ਤੁਸੀਂ ਘਰ ਬੈਠੇ you don't know what to do with your life or what you want to be in your life, watch this program, it might change your life। ਇੱਕ ਦਫਾ ਤੁਸੀਂ ਕੋਈ ਇੰਟਰਵਿਊ ਦੇਖਦੇ ਆ ਟੀਵੀ ਦੇ ਉੱਪਰ ਨਾ, one word goes into your heart, your brain, you change your life totally। I hope ਤੁਸੀਂ watch ਕਰੋਗੇ। ਮੈਂ ਟਾਈਮ ਨਾ ਜ਼ਾਇਆ ਕਰਦਾ ਹੁੰਦਾ। I'm going to introduce my guest, I'm so honored to have them here। ਪਹਿਲਾਂ ਸਾਰਿਆਂ ਨੂੰ the flying officer Manveet Kaur Dhaliwal, welcome to you on the show। Thanks for coming in, really appreciate that। And then I got WO Balbir Singh Flora MBE। ਭਾਜੀ ਤੁਹਾਡੀ ਤੇ ਜਾਣ ਪਛਾਣ, ਸਤਿ ਸ਼੍ਰੀ ਅਕਾਲ ਜੀ। ਤੁਹਾਡੀ ਜਾਣੀ ਪਛਾਣੀ ਹਸਤਾ ਸਾਰੀ ਦੁਨੀਆ ਜਾਣਦੀ ਹੈ ਤੁਹਾਨੂੰ। ਵੈਲ ਇੱਦਾਂ ਹੀ ਹੁਣ ਸਾਨੂੰ ਇੰਨੀ ਦੇਰ ਹੋ ਗਈ ਸਰਵਿਸ ਕਰਦਿਆਂ ਨੂੰ ਹਨਾ, ਤੇ ਜਾਣ ਪਛਾਣ ਤਾਂ ਹੋਣੀ ਆ। ਫਿਰ ਪਤਾ ਇੱਕ ਦਫਾ ਬੰਦੇ ਯੂਜ਼, ਪਤਾ ਸੀ ਮੈਂ ਬਾਲੀਵੁੱਡ ਦੇ ਚੈਨਲ ਦੇਖਦਾ ਨਾ, ਦੇ ਸਟਾਰਟ ਯੂਜ਼ ਦਾ ਵਰਡ ਲੈਜੈਂਡ। ਉਹ ਲੈਜੈਂਡ ਜਦੋਂ ਕਹਿੰਦੇ ਤਾਂ ਮਤਲਬ ਤੁਸੀਂ ਰਿਟਾਇਰ ਹੋ ਜਾਓ ਹੁਣ। that's a polite way of saying it, it's a polite way of saying it ਕਿ ਤੁਸੀਂ ਲੈਜੈਂਡ ਹੋ ਗਏ ਹੋ। so make way for the youngsters like this lady young one here। ਤਾਂ ਹੀ ਤਾਂ ਇਹਨਾਂ ਨੂੰ ਨਾਲ ਲਿਆਂਦਾ ਅੱਜ। ਨਹੀਂ ਹਾਂਜੀ ਦੇਖੋ ਭਾਜੀ ਨੇ ਸੀਨ ਦਾ ਲਾਈਫ ਆਪਣੀ ਬ੍ਰਿਟਿਸ਼ ਫੋਰਸਿਸ ਦੇ ਨਾਲ ਵੀ ਗੋਇੰ ਟੂ ਟਾਕ ਕਿ ਕੀ ਕਰਦੇ ਨੇ ਉਹ। ਦੈਨ ਅਗਰ ਯੰਗ ਆਪਣੀ ਲੜਕੀ ਬੈਠੀ ਹੈ who is starting a life with the British forces, I am so, ਮੈਨੂੰ ਇੰਨਾ ਹੁੰਦਾ ਕਿ ਸਾਡੇ ਬੱਚੇ ਜਿਹੜੇ ਨਾ I don't know what they're doing at home, ਆਪਣੇ ਪੇਰੈਂਟਸ ਕਹਿੰਦੇ ਤੁਸੀਂ ਵਕੀਲ ਬਣੋ, ਤੁਸੀਂ ਇਹ ਕਰੋ। ਪਲੀਜ਼ ਉਹਨਾਂ ਨੂੰ ਨਾ, ਪਹਿਲੇ ਤਾਂ ਸਭ ਤੋਂ ਵੱਡੀ ਗੱਲ ਮੈਂ ਹਮੇਸ਼ਾ ਫੋਰਸ ਕਰ ਦਿੰਦਾ, start treating this as your country, be British and feel British, and this is only how you can go and study British forces। ਨਾ ਤੁਹਾਨੂੰ ਮਿਸਟਰ ਫਲੋਰਾ ਕਮਾ, ਬਲਬੀਰ ਕਮਾ, ਕੀ ਕਮਾ? ਬਲਬੀਰ ਕਾ ਦੋ ਜੀ, ਬਲਬੀਰ ਕਮਾ। ਹਾਂਜੀ ਥੈਂਕ ਯੂ ਸਰ। ਹੁਣ ਮੈਂ ਜਿਹੜੀ ਗੱਲ ਕਹੀ ਹੈ ਨਾ, ਮੈਨੂੰ ਦੁੱਖ ਹੁੰਦਾ ਕਿ ਸਾਡੇ ਬੱਚੇ ਨਾ ਵਾਈ ਆਰ ਦੇ ਨੋ ਮੇਕਿੰਗ ਐਫਰਟ। ਆਮ ਰੀਅਲੀ ਪ੍ਰਾਊਡ ਔਨ ਹਾਂ ਕਿ ਇਹਨੇ ਇੱਕ ਨੇ ਨਾ ਐਜ਼ ਅ ਰੋਲ ਮਾਡਲ ਦਿਖਾਇਆ। ਇਹਦੇ ਨਾਲ ਗੱਲ ਕਰਾਂਗੇ ਅਸੀਂ। ਆਈ ਹੋਪ ਮਾਈ ਚਿਲਡਰਨ ਗੈਟ ਇੰਸਪਾਇਰਡ। ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ? ਦੇਖੋ ਪਹਿਲਾਂ ਤਾਂ ਨਾ ਹੁਣ ਇਹ ਮੈਸੇਜ ਆ ਪਈ, ਤੁਸੀਂ ਭਾਵੇਂ ਕੋਈ ਵੀ ਨੌਕਰੀ ਕਰਨੀ ਆ, ਇੰਨੀਆਂ ਚੋਇਸਿਸ ਹੈਗੀਆਂ। ਹੁਣ ਆਪਾਂ ਪੁਸ਼ ਕਰਦੇ ਨਿਆਣੇ ਨੂੰ ਹੈ ਨਾ ਵੀ ਤੁਸੀਂ ਡਾਕਟਰ ਬਣੋ, ਡੈਂਟਿਸਟ ਬਣੋ, ਜਾਂ ਲਾਇਰ ਬਣੋ, ਇੰਜੀਨੀਅਰ ਬਣੋ, ਪਰ ਇਹ ਸਾਰੀਆਂ ਨੌਕਰੀਆਂ ਮਿਲਟਰੀ ਦੇ ਵਿੱਚ ਵੀ ਹੈਗੀਆਂ, ਏਅਰਫੋਰਸ ਦੇ ਵਿੱਚ। ਐਗਜ਼ੈਕਟਲੀ। ਸਿਰਫ ਇਹ ਨਹੀਂ ਹੈਗਾ ਵੀ ਤੁਸੀਂ ਨਾ ਫਰੰਟ ਲਾਈਨ 'ਤੇ ਇਨਫੈਂਟਰੀ ਸੋਲਜਰ ਬਣੋ, ਤੁਸੀਂ ਹੋਰ ਤਰ੍ਹਾਂ ਦੀਆਂ ਸਾਰੀਆਂ ਨੌਕਰੀਆਂ ਕਰ ਸਕਦੇ। ਫਾਰਮਾਸਿਸਟ ਵੀ ਹੈਗੇ ਸਾਡੇ ਹੈ ਨਾ, ਹਰੇਕ ਤਰ੍ਹਾਂ ਦੀ ਜਿੱਦਾਂ ਨੌਕਰੀ ਹੈਗੀ ਆ। ਅਤੇ ਅਸੀਂ ਇਹ ਕਹਿਣਾ ਚਾਹੁੰਦੇ ਵੀ ਤੁਸੀਂ ਇਹ ਦੇਖੋ ਜਿਹੜੇ ਬੈਕਗਰਾਊਂਡ ਦੇ ਵਿੱਚ ਕਿੰਨੀਆਂ ਵੇਕੈਂਸੀਜ਼ ਹੈਗੀਆਂ ਨੇ, ਜੋਬਸ ਹੈਗੀਆਂ, ਉਹ ਵੀ ਦੇਖੋ ਤੁਸੀਂ ਕਿ ਆਪਸ਼ਨਸ ਬਹੁਤ ਹੈਗੀਆਂ। ਹੁਣ ਸਪੋਂਸਰਸ਼ਿਪ ਵੀ ਹੈਗੀ ਆ, ਅਤੇ ਪੜ੍ਹਾਈ ਦਾ ਵੀ ਤੁਹਾਨੂੰ ਜਿੱਦਾਂ ਅਸੀਂ ਜੋਬਸ ਦੀ ਗੱਲ ਕਰਾਂਗੇ। ਦ ਮੋਸਟ ਇੰਪੋਰਟੈਂਟ ਵਿਚ ਆਮ ਗੋਇੰ ਟੂ ਆਸਕ ਮਨਵੀਤ ਐਜ਼ ਵੈਲ। ਬੜੀ ਡਿਫਰੈਂਟ ਹੈ, ਬੜਾ ਅੱਛਾ ਪਿਆਰਾ ਨਾਮ ਹੈ ਤੁਹਾਡਾ। ਥੈਂਕ ਯੂ। ਰੀਅਲੀ ਨਾ। ਅੱਛਾ ਤੁਸੀਂ ਕਦੋਂ ਜੁਆਇਨ ਕੀਤਾ? ਪਹਿਲਾਂ ਤੁਹਾਡਾ ਜਨਮ ਕਿੱਥੇ ਦਾ ਹੋਇਆ? ਮੇਰਾ ਜਨਮ ਸੀਗਾ ਈਸਲੇ ਰੋਪੀ। Really? East Africa ਵਾਲਾ ਇੰਚੀ ਹੈ। ਹਾਂਜੀ ਦੱਸਿਆ ਮਸਵੈਲੀ ਕਦੋਗੋ ਕਟੋਗੋ ਭੁੱਲ ਗਈ ਜਾਗੋ ਵਾਲੀ ਗਾਣੀ, ਉਹ ਤਾਂ ਭੁੱਲ ਗਈ ਬਹੁਤ ਹੈ ਨਾ ਕਿ ਮੈਂ ਛੋਟਾ ਜਿਹਾ ਸੀ, 13 ਸਾਲਾਂ ਦਾ ਜਦੋਂ। This was French by the way, ਮਨਵੀਰ। ਉੱਥੇ ਨਰੋਪੀ ਦਾ ਜਨਮ ਸੀਗਾ। ਅੱਛਾ। ਤੇ ਕਿਉਂਕਿ ਤੁਹਾਨੂੰ ਪਤਾ ਈਸਲੇ ਤਾਂ ਏਅਰਫੋਰਸ ਦਾ ਬੇਸ ਸੀਗਾ ਉੱਥੇ। I know। ਤੇ ਉਸ ਛੋਟਾ ਹੁੰਦਾ ਨਾ ਜਹਾਜ਼ ਦੇਖਦਾ, ਉਦੋਂ ਦਾ ਸ਼ੌਕ ਹੋਇਆ ਸੀ ਮੇਰਾ। ਫਿਰ 13 ਸਾਲਾਂ ਦਾ ਆਇਆ ਸੀ ਤਾਂ ਇੱਥੇ ਆਏ, ਇੱਥੇ ਸਾਊਥ ਹੋਲ ਪਹਿਲਾਂ ਜਦੋਂ ਇੰਗਲੈਂਡ ਆਇਆ, ਅਤੇ ਇੱਥੋਂ ਹੈਮੰਡ ਰੋਡ 'ਤੇ ਰਹਿੰਦੇ ਹੁੰਦੇ ਸੀ ਅਸੀਂ। ਫਿਰ ਪੇਰੈਂਟਸ ਮਿਡਲੈਂਡਸ ਮੂਵ ਹੋ ਗਏ, ਮੈਂ ਕੈਡੈਟਸ ਜੁਆਇਨ ਕਰ ਲਈ। What made you do that? ਕਿ ਕੈਡੈਟਸ? ਹਾਂ, ਕਿਉਂਕਿ ਹਵਾਈ ਜਹਾਜ਼ਾਂ ਦਾ ਇੰਟਰਸਟ ਬਹੁਤ ਸੀਗਾ। ਅੱਛਾ, ਉੱਥੇ ਦੇਖ ਕੇ ਫਰੋਮ ਨਰਵੀ ਬੈਕ ਹੋਮ ਹੈ। ਤੇ ਇੱਥੇ ਵੀ ਜਦੋਂ ਸੀ ਨਾ, ਜਦੋਂ ਦੇਖਣਾ ਇੱਥੇ ਜਦੋਂ ਹਵਾਈ ਜਹਾਜ਼ ਹੀਥਰੋ ਉਤਰਦੇ ਜਾਂ ਚੜ੍ਹਦੇ, ਕਿੰਨੀ ਵਾਰੀ ਛੁੱਟੀ ਵਾਲਾ ਦਿਨ ਹੁੰਦਾ ਸੀ, ਮੈਂ ਇੱਥੋਂ ਬੱਸ 'ਤੇ ਚੜ੍ਹ ਕੇ ਹੀਥਰੋ ਜਾ ਕੇ ਉੱਥੇ ਜਾ ਕੇ ਬੈਠੇ ਨੇ, ਜਹਾਜ਼ ਦੇਖੀ ਜਾਣੇ ਸਾਰਾ ਦਿਨ। ਬਲਬੀਰ ਜੀ ਜਿਹਨੂੰ ਹਮੇਸ਼ਾ ਇੱਕ ਬਹਾਨਾ ਹੁੰਦਾ ਹੈ। ਹਾਂਜੀ। ਤੁਹਾਨੂੰ ਜਿੱਦਾਂ ਤੁਸੀਂ ਪਲੇਨ ਦੇਖ ਕੇ ਤੁਸੀਂ ਇੰਸਪਾਇਰਡ ਹੋ ਗਏ, ਤੁਸੀਂ ਫੋਲੋ ਦੈਟ ਲਾਈਨ। ਹਾਂਜੀ। ਔਰ ਮੇਰਾ ਕਹਿਣ ਦਾ ਮਕਸਦ ਆਈ, ਅੱਜ ਜਿੰਨੇ ਵੀ ਤੁਸੀਂ ਜਿੱਥੇ ਵੀ ਦੁਨੀਆ 'ਚ ਬੈਠੇ ਹੋ, ਆਈ ਹੋਪ ਕਿ ਤੁਸੀਂ ਇੰਸਪਾਇਰ ਹੋਵੋਗੇ, ਤੁਸੀਂ ਵੀ ਆਪਣਾ ਮਾਈਂਡ ਓਵਰ ਕਰੋਗੇ। ਮੈਂ ਇੱਕ ਲੜਕੀ ਨੂੰ ਤੇ ਬਲਬੀਰ ਸਿੰਘ ਨੂੰ ਦੇਖਿਆ ਸੀ ਅੱਜ ਸ਼ੋਅ ਦੇ ਵਿੱਚ। ਆਈ ਵਾਂਟ ਟੂ ਡੂ ਦੈਟ।
ਲਿਟਲ ਥਿੰਗ ਇਨਟੂ ਮਾਈਂਡ ਚਲੇ ਜੇ ਤੁਸੀਂ ਫਿਰ ਉਹਨੂੰ ਇੰਸਪਾਇਰ ਹੋ ਜਾਂਦੇ ਹੋ। ਹਾਂਜੀ ਉਹੀ ਆ ਮੇਰਾ ਇੰਸਪੀਰੇਸ਼ਨ ਸੀ ਪਈ ਮੈਂ ਕੁਛ ਭਾਵੇਂ ਕੁਛ ਵੀ ਹੋ ਜਾਏ ਹਵਾਈ ਜਿੱਦਾਂ ਨਾ ਜਹਾਜ਼ਾਂ ਦੇ ਨਾਲ ਕੁਛ ਕਰਨਾ, ਤਾਂ ਫਿਰ ਮੈਂ ਕੈਡੈਟਸ ਜੁਆਇਨ ਕਰ ਲਈ ਇਹ ਕੈਡੈਟਸ। ਤਾਂ ਉੱਥੇ ਵੀ ਨਾ ਜਿੱਦਾਂ ਇੰਟਰਸਟ ਵੱਧਦਾ ਰਿਹਾ, ਤਾਂ 17.5 ਸਾਲਾਂ ਦਾ ਸੀ ਮੈਂ ਫਿਰ ਜਦੋਂ ਘਰੋਂ ਭੱਜ ਕੇ ਨਾ ਮਿਲਟਰੀ 'ਚ ਲੱਗ ਗਿਆ 에ਅਰਫੋਰਸ ਦੇ ਵਿੱਚ। ਫੈਮਿਲੀ ਦੀ ਪ੍ਰੋਬਲਮ ਹੋਈ ਕੋਈ? ਨਹੀਂ ਇੰਨੀ ਨਹੀਂ ਸੀ, ਮੇਰੀ ਮਦਰ ਇੰਨੀ ਖੁਸ਼ ਨਹੀਂ ਸੀਗੇ, ਤਾਂ ਉਹਨਾਂ ਨੂੰ ਮੈਂ ਤਾਂ ਥੋੜ੍ਹਾ ਜਿਹਾ ਸਮਝਾ ਲਿਆ ਨਾ ਵੀ ਥੋੜ੍ਹੀ ਜਿਹੀ ਟ੍ਰੇਨਿੰਗ ਮਿਲਣੀ ਆ, ਟ੍ਰੇਨਿੰਗ ਦੇ ਹਿਸਾਬ ਨਾਲ ਫਿਰ ਮੈਨੂੰ ਤੁਸੀਂ ਜਾ ਲੈਣ ਦਿਓ। ਤਾਂ ਕਹਿੰਦੇ ਓਕੇ ਕਰ ਲਾ। ਫਿਰ ਟ੍ਰੇਨਿੰਗ ਕਰਕੇ ਜਿੱਦਾਂ ਫਿਰ ਨੌਕਰੀ ਕਰਨ ਲੱਗ ਪਿਆ ਮੈਂ, ਫਿਰ ਕਾਫੀ ਦੇਰ ਕਹਿੰਦੇ ਰਹੇ ਪਈ ਤੂੰ ਛੱਡ ਕੇ ਆ ਜਾ, ਛੱਡ ਕੇ ਆ ਜਾ, ਅਤੇ ਇੰਨੇ ਖੁਸ਼ ਨਹੀਂ ਸੀਗੇ। ਤਾਂ ਪਰ ਥੋੜ੍ਹੇ ਕੁ ਸਾਲਾਂ ਬਾਅਦ ਉਹਨਾਂ ਦਾ ਇੱਕ ਦਿਨ ਆਇਆ ਸੀ, ਉਹ ਬਸ ਫਿਰ ਜਿੱਦਾਂ ਨਾ ਉਹਨਾਂ ਮੈਨੂੰ ਮੋਢੇ 'ਤੇ ਟੈਪ ਕਰਕੇ ਕਹਿ ਦਿੱਤਾ ਭਾਈ ਬਹੁਤ ਸੋਹਣਾ ਆ ਪੁੱਤ। Really? ਹਾਂਜੀ ਉਹ ਉਸ 2005 ਦੇ ਵਿੱਚ ਨਾ ਮੈਨੂੰ MBA ਮਿਲੀ ਸੀ। ਤਾਂ ਫਿਰ ਜਦੋਂ ਮੈਂ ਪੈਲੇਸ ਗਿਆ ਨਾ ਤਾਂ ਉਸ ਵਜ੍ਹਾ ਸੇ ਅਸੀਂ ਜਿੱਦਾਂ ਗੁਰੂ ਦੇ ਘਰ ਜਾ ਕੇ ਲੰਗਰ ਕੀਤਾ ਸੀਗਾ ਭਾਈ, ਗੁਰੂ ਨੂੰ ਕਹੀਏ ਭਾਈ ਸੋਹਣਾ ਆ ਤੁਸੀਂ ਸਾਨੂੰ ਇਨਾਮ ਦਿੱਤਾ। I had a choice to join the Indian Army. ਪਰ again ਮਾਂ ਰੋਣ ਲੱਗੀ, the mother ਦਾ ਪਿਆਰ and army, then you got to sacrifice that. ਮੈਂ ਹੁਣ ਤੁਹਾਡੇ ਪਾਸ ਆਉਣਾ ਮਨਵੀਤ, ਤੁਸੀਂ ਪਹਿਲਾਂ let's start with you, where were you born, and ਮੇਰਾ ਆਈਡੀਆ ਕੀ ਹੁੰਦਾ ਕਿ how did you end up here? Let's start where were you born first. So yeah, I was born in Harlington in Hayes. Oh, was it? Yeah, not my far God, from. local girl, eh? Yeah, so I went to William Byrd Primary School. I'm one of four girls. I've got 3 sisters. So yeah, I grew up in a big family. I went to Herschel Grammar in Slough. Okay. For my did that up until my GCSEs. After that, decided to apply for Welbeck Defence Sixth Form College. Did my A-levels there, and afterwards I attended Loughborough University. So I did a Masters in Aeronautical Engineering. Graduated in July 2018. Good family, the background ਹੈਗੀ into the army ਦੇ ਵਿੱਚ? No, none. Yeah. No one at all? Yeah, so I'm the first one in my. So you broke the tradition in the family, eh? yeah, I think it was a bit. But Yeah. what made, ਪਤਾ ਕਿ ਮੈਂ this is what I'm trying to do, ਤਾਂ ਕਿ ਜਿਹੜੇ ਵੀ ਲੋਕ ਬੈਠੇ ਨਾ ਕਿਸੇ ਨਾ ਕਿਸੇ ਤਰੀਕੇ ਨਾਲ ਮੈਨੂੰ ਨਾ ਫੀਲ ਸੋ ਪ੍ਰਾਊਡ ਜਦੋਂ ਆਪਣੇ ਅਸੀਂ ਫੋਟੋ ਪਿਕਚਰ ਦਿਖਾਵਾਂਗੇ ਤੁਹਾਡੇ ਭਾਜੀ ਤੁਸੀਂ ਜਦੋਂ ਗੋਰਿਆਂ 'ਚ ਖੜੇ ਹੋ 1.25 ਲੱਖ ਸਰਦਾਰ ਖੜਾ ਉਹਨਾਂ ਦੇ ਵਿੱਚ ਦੂਰੋਂ ਦਿਖਾਈ ਦੇ ਰਿਹਾ, such a proud moment for the community. ਤੇ what made you do all this? ਤੁਹਾਡੇ ਮਾਈਂਡ 'ਚ ਕਿੱਦਾਂ ਆਇਆ? So I was in year 8 in school. I always knew I wanted to do engineering. I was just dead set on, I loved planes, so I was like, I'm going to do aeronautical engineering. That was it. And I went to the Gurdwara one day. I was on Havelock Road, Singh Sabha Gurdwara there, and there was an RAF recruitment stand. Oh, was it? Yeah, my mum went over, had started chatting with the people, and came back with this information about a college that I could attend and a sponsorship scheme, and I applied, and yeah, I got lucky. Really? But yeah. So my dad took me to the interviews. He dropped me off in all the selection centres. Both my parents dropped me off on my first day. So yeah, I think the support I've got from them. Even my great uncle in Canada, he came and dropped me off on my first day as well at college, and yeah, they saw me off. But from the family there was no hesitation, because mom called especially? No, I think whilst they might not always fully understand, or they may not know what I'm doing and what I'm up to, the support is always there. Like regardless, they're always fighting my corner, and yeah, they're very proud, like today, to stand up in front of everyone and ਅੱਜ say, ਤੇ ਜ਼ਿਆਦਾ proud ਹੋ ਜਾਣਗੇ TV ਤੇ ਬੈਠੀ ਹੈ, they've been watched in 157 countries, honestly, so nice. ਭਾਜੀ ਤੁਸੀਂ ਆਪਣਾ ਐਕਸਪੀਰੀਅੰਸ ਥੋੜਾ ਬਹੁਤਾ ਸ਼ੇਅਰ ਕਰੋ, ਜਦੋਂ ਤੁਸੀਂ ਜੁਆਇਨ ਕੀਤਾ ਸੀਗਾ, ਵੈਰੀ ਰੇਅਰ, ਪਹਿਲਾਂ ਤਾਂ ਏਸ਼ੀਅਨ ਦੇ ਲਈ, ਫਿਰ ਸਪੈਸ਼ਲੀ ਤੋਂ ਸਰਦਾਰ ਹੋਵੇ, how did you feel? ਤੁਹਾਨੂੰ ਕੋਈ ਚੈਲੰਜਸ ਐਕਸਟਰਾ ਮਿਲਨੇ ਪਏ ਸੀਗੇ? ਨਹੀਂ ਥੋੜ੍ਹੇ ਜਿਹੇ ਚੈਲੰਜਸ ਤਾਂ ਹੁੰਦੇ ਆ ਜ਼ਰੂਰ ਨੈਚੁਰਲੀ। ਤੇ ਪਰ ਉਦੋਂ ਜਦੋਂ ਮੈਂ ਜੁਆਇਨ ਕੀਤਾ ਨਾ, ਉਦੋਂ ਜਦੋਂ ਲੇਟ 60s ਦੇ ਵਿੱਚ ਤੇ ਅਰਲੀ 70s ਅਫਰੀਕਾ ਤੋਂ ਕਾਫੀ ਆਏ ਸੀ ਆਪਣੇ, ਤਾਂ ਉਹ ਕਾਫੀ ਜਿੱਦਾਂ ਮੁੰਡਿਆਂ ਨੇ ਜੁਆਇਨ ਕੀਤਾ ਹੋਇਆ ਸੀਗਾ। ਤੇ ਜਦੋਂ ਮੈਂ ਫਿਰ ਉਸ ਵੇਲੇ ਜੁਆਇਨ ਕੀਤਾ ਨਾ, ਅੱਡਿਆਂ ਤੇ ਜਿੱਦਾਂ ਆਪਣੇ 2-3 ਜਣੇ ਹੁੰਦੇ ਸੀਗੇ, ਤਾਂ ਇੰਨਾ ਫੀਲ ਨਹੀਂ ਹੋਇਆ ਪਈ ਮੈਂ ਇਕੱਲਾ ਹੀ ਹਾਂ ਜਿੱਦਾਂ। ਤੇ ਪਰ ਇੱਦਾਂ ਸੀ ਜੋ ਟ੍ਰੇਨਿੰਗ ਤੇ ਜਦੋਂ ਮੈਂ, ਕਿਉਂਕਿ ਦਸਤਾਰ ਨਾਲ ਜੁਆਇਨ ਕੀਤਾ, ਹੁਣ ਪ੍ਰੋਬਲਮ ਪੈਂਦੀ ਹੈ ਕਿਉਂਕਿ ਪਹਿਲਾਂ ਤਾਂ ਉਹਨਾਂ ਨੇ ਚਿੱਟਾ ਕੱਪੜਾ ਦਿੱਤਾ ਹੈ ਨਾ, ਹੋਰ ਰੰਗ ਦਿਓ ਆਪੇ ਦਿਓ, ਉਸ ਵੇਲੇ ਫੈਸਿਲਿਟੀਜ਼ ਨਹੀਂ ਹੁੰਦੀਆਂ ਸੀ। ਤੇ ਹੁਣ ਫਿਰ ਮੈਂ ਜਿਹੜੀ ਮੈਂ ਟ੍ਰੇਡ ਚੂਜ਼ ਕੀਤੀ ਸੀ ਲੋਜਿਸਟਿਕਸ, ਫਿਰ ਮੈਂ ਉਹਦਾ ਸਾਰਾ ਉਹ ਜਿੱਦਾਂ ਬਿਜ਼ਨਸ ਕੇਸ ਕਰਕੇ ਚੇਂਜ ਕੀਤਾ ਵੀ ਰੰਗ ਬਰੰਗੀਆਂ ਪੱਗਾਂ ਦੇਣੀਆਂ ਚਾਹੀਦੀਆਂ, ਵੀ ਜਿਹੜੇ ਹੁਣ ਗਾਂ ਯੰਗਸਟਰਸ ਜੁਆਇਨ ਕਰਦੇ ਉਹਨਾਂ ਨੂੰ ਰੰਗ ਬਰੰਗੀਆਂ ਪੱਗਾਂ ਦਿੰਦੇ ਅਤੇ ਕੋਈ ਪ੍ਰੋਬਲਮ ਨਹੀਂ ਪੈਂਦੀ। ਪਰ ਓਬਵੀਅਸਲੀ ਹੋਰ ਵੀ ਪ੍ਰੋਬਲਮ ਹੁੰਦਾ ਕਿ ਮੇਰੀ ਪੌਣੀ ਕੌਣ ਕਰਾਵੇ, ਹੁਣ ਅਸੀਂ ਜਦੋਂ ਫੋਲਡ ਕਰਦੇ ਹਾਂ ਕੋਈ ਪਾਸੇ ਪੱਗ ਦੇ ਨਾਲ ਚਾਹੀਦਾ ਨਾ ਦਸਤਾਰ। ਬੜੀ ਇੰਟਰਸਟਿੰਗ ਗੱਲ ਹੈਗੀ honestly, because there ਵੀ ਤੁਸੀਂ ਸੁਣਦੇ ਹੋ ਹੁਣ ਤੇ ਡਿਫਰੈਂਟ ਗੱਲਾਂ ਨੇ ਨਾ, ਬਿਕਾਜ਼ ਯੂ ਗੋਟ ਕੰਪੈਨੀਅਨਸ, ਆਪਣੀ ਏਸ਼ੀਅਨ ਕਮਿਊਨਿਟੀ ਬਹੁਤ ਹੈਗੀ ਹੈ। ਉਦੋਂ ਤੁਸੀਂ ਕਿੱਦਾਂ ਮੈਨੇਜ ਕੀਤਾ? ਗੋਰਿਆਂ ਨੂੰ ਕਹਿੰਦੇ ਸੀ ਕਰਨ ਲਈ? ਉਸ ਕੋ
ਇਹ ਨਾ ਐਜੂਕੇਸ਼ਨ ਦੀ ਗੱਲ ਆ ਕਿ ਉਹਨਾਂ ਨੂੰ ਹੁੰਦਾ ਜਿੱਦਾਂ ਇੰਟਰਸਟ ਹੁੰਦਾ ਪਈ ਇਹ ਪੱਗ ਕਿੱਦਾਂ ਬੰਨ੍ਹਦੇ ਆ, ਇਹ ਭਾਰੀ ਹੋਣੀ ਆ, ਇਹ ਹੋਣਾ। ਫਿਰ ਮੈਂ ਇੱਦਾਂ ਕਰਦਾ ਸੀ, ਉਹਨੂੰ ਕਹਿੰਦਾ ਸੀ ਅੱਜ ਤੁਹਾਨੂੰ ਦਿਖਾਉਣਾ, 2-3 ਮੁੰਡਿਆਂ ਨੂੰ ਫੜ ਲੈਣਾ ਤੇ ਉਹ ਨਾਲੇ ਉਹਨਾਂ ਤੋਂ ਪੌਣੀ ਕਰਾ ਲੈਣੀ, ਨਾਲੇ ਉਹਨਾਂ ਨੂੰ ਡੈਮੋਨਸਟ੍ਰੇਸ਼ਨ ਕਰਕੇ ਦੱਸਣੀ ਵੀ ਪੱਗ ਇੱਦਾਂ ਬੰਨ੍ਹਦੇ ਅਸੀਂ। ਅਤੇ ਉਹ ਈਜ਼ੀ ਕਾਫੀ ਰਿਹਾ ਮੇਰੇ ਲਈ। ਹੁਣ ਮੈਂ ਜਿੱਦਾਂ ਕਿੰਨੀ ਵਾਰੀ ਮੇਰੀ ਇੱਦਾਂ ਬਾਹਰ ਆਪਰੇਸ਼ਨਸ 'ਤੇ ਵੀ ਪੋਸਟਿੰਗ ਹੋਈ ਹੈ, ਜਿੱਦਾਂ ਗਲਫ ਦੇ ਵਿੱਚ ਅਤੇ ਕੋਸੋਵੋ ਦੀ ਲੜਾਈ ਦੇ ਵਿੱਚ ਅਸੀਂ ਇਟਲੀ ਸੀਗੇ, ਤਾਂ ਫੋਕਲੈਂਡਸ ਵੀ ਗਿਆ ਸੀ ਰੇਡਾਰ ਸਾਈਡ 'ਤੇ ਪਹਾੜ ਦੇ ਉੱਪਰ। ਪਰ ਪੱਗ ਬੰਨ੍ਹਣ ਦੀ ਨਾ ਕੋਈ ਪ੍ਰੋਬਲਮ ਨਹੀਂ ਸੀ, ਕਿਉਂਕਿ ਪੌਣੀ ਕਰਨ ਨੂੰ ਕੋਈ ਨਾ ਕੋਈ ਜ਼ਰੂਰ ਹਰ ਵੇਲੇ ਜ਼ਰੂਰ ਤਿਆਰ ਹੁੰਦਾ ਸੀਗਾ। ਅੱਛਾ, ਹਮੇਸ਼ਾ ਹੁੰਦਾ ਸੀ। ਹਾਂਜੀ, ਸਗੋਂ ਘਰ ਹਾਲੇ ਪ੍ਰੋਬਲਮ ਹੁੰਦੀ ਹੈ, ਕਿਉਂਕਿ ਕਿੰਨੀ ਵਾਰੀ ਨਾ ਘਰ ਵਾਲੇ ਰਿਸ਼ਤੇਦਾਰ ਦੇਖਦੇ ਆ ਪੱਗ ਨਿਆਣੇ ਜੇ ਦੇਖਦੇ ਪੱਗ ਚੱਕੀ ਆ ਹੈ ਨਾ, ਉਹ ਪਹਿਲੇ ਭੱਜ ਜਾਂਦੇ ਪੌਣੀ ਕਰਨੀ ਪੈਣੀ ਹੈ। ਪਰ ਮੈਂ ਦੇਖਿਆ ਅੱਡਿਆਂ 'ਤੇ ਕਦੀ ਪ੍ਰੋਬਲਮ ਨਹੀਂ ਹੋਈ। ਪਰ ਇੱਕ ਚੀਜ਼ ਮੈਂ ਸਾਰਿਆਂ ਨੂੰ ਕਹਾਂਗਾ, ਬਿਕੋਜ਼ ਜਦੋਂ ਪਹਿਲਾਂ ਆਏ ਸੀਗੇ, ਮੈਂ ਨਾ ਪਲੀਜ਼ ਮੈਨੂੰ ਰੋਂਗ ਨਾ ਲੈਣਾ, ਮੈਂ ਇੰਡੀਆ ਵਾਲਾ ਜਾਂ ਅਫਰੀਕਾ ਵਾਲੇ ਨੂੰ ਕੰਪੇਅਰ ਨਹੀਂ ਕਰਦਾ। ਇੰਡੀਆ ਵਾਲੇ ਨੇ ਆਣ ਕੇ ਫਟਾਫਟ ਵਾਲ ਕਟਾਤੇ ਸੀ, ਬਿਕੋਜ਼ ਦੇ ਕੁਡ ਨੋਟ ਟੇਕ ਦ ਚੈਲੰਜ। ਜਿਹੜੇ ਕੀਨੇ ਵਾਲੇ ਸੀ, ਬਿਕੋਜ਼ ਅਸੀਂ ਗੋਰਿਆਂ 'ਚ ਰਹਿੰਦੇ ਆਏ ਸੀਗੇ, ਵੀ ਨੋ ਦ ਲੈਂਗੁਏਜ, ਵੀ ਨੋ ਦੇ ਸਟਾਈਲ ਕਿ ਕਿੱਦਾਂ ਅਡੋਪਟ ਕਰਨਾ ਹੈ। ਵੀ ਵਰ ਦ ਵਨ ਹੂ ਆਪਣਾ ਦਸਤਾਰ ਰੱਖ ਕੇ ਅਸੀਂ ਫਾਈਟ ਕਰਕੇ ਜੌਬਸ ਲਿੱਤੀਆਂ। ਦੋਜ਼ ਡੇਜ਼ ਇਟਸ ਕਾਲਡ ਵਾਈਟ ਕਾਲਰ ਜੌਬਸ। ਹਾਂਜੀ, ਉਹ ਨਾ ਸਾਡੇ ਬਾਬਾ ਜੀ ਪਹਿਲਾਂ ਅਫਰੀਕਾ ਗਏ ਸੀ ਕੰਮ ਕਰਨ ਵਾਸਤੇ, ਫਿਰ ਮੇਰੇ ਫਾਦਰ ਵੀ ਉੱਥੇ ਚਲ ਗਏ। ਤਾਂ ਉਹਨੂੰ ਅਸੀਂ ਜਿੱਦਾਂ ਮੈਂ 3rd ਜਨਰੇਸ਼ਨ ਆਲਰੇਡੀ ਆਊਟ ਆਫ ਇੰਡੀਆ ਸੀਗਾ ਹੈ ਨਾ, ਅਤੇ ਪੰਜਾਬ ਤੋਂ, ਸੋ ਇਸ ਕਰਕੇ ਅਸੀਂ ਪਹਿਲਾਂ ਹੀ ਯੂਜ਼ ਟੂ ਸੀ ਦਸਤਾਰ ਉੱਤੇ ਇੱਦਾਂ। ਫਿਰ ਨਾਲੇ ਇੱਦਾਂ ਵੀ ਸੀ, ਹੁਣ ਜਿੱਦਾਂ ਸਾਡੇ ਟੱਬਰ ਦੇਖੋ ਮੋਸਟਲੀ ਮੁੰਨ ਨਹੀਂ ਸੀਗੇ, ਅਤੇ ਪਰ ਮੈਂ ਇੱਦਾਂ ਸੀ ਮਿਲਟਰੀ 'ਚ ਵੀ ਲੱਗ ਕੇ ਫਿਰ ਵੀ ਮੈਂ ਇੱਦਾਂ ਸੋਚਿਆ ਸੀਗਾ ਭਾਈ ਮੈਂ ਦਸਤਾਰ ਨਹੀਂ ਲਾਉਣਾ, ਹੋਰ ਭਾਵੇਂ ਕੁਛ ਵੀ ਹੋ ਜਾਏ, ਪਰ ਆਪਣੇ ਕੇਸ ਰੱਖਣੇ। ਅਸੀਂ ਇਹਦੇ ਬਾਰੇ ਗੱਲ ਕਰਦੇ ਹਾਂ ਕਿਉਂਕਿ ਕਾਫੀ ਇੰਟਰਸਟਿੰਗ ਸਾਰੇ ਲੋਕਾਂ ਨੂੰ ਪਤਾ ਲੱਗੇ। ਮਨਵੀਤ, ਤੁਹਾਡੇ ਲਈ ਦੱਸੋ ਹੁਣ ਵਾਟ ਯੂ ਐਕਚੁਅਲੀ ਡੂਇੰਗ ਨਾਓ? ਮੈਨੂੰ ਤਾਂ ਪਤਾ ਕੀ ਹੈ ਨਾ, ਬਟ ਪੀਪਲ ਟੂ ਨੋ ਤੁਹਾਡਾ ਰੋਲ ਕੀ ਹੈਗਾ ਹੁਣ? So I joined up as an engineer officer. Finished my training in December, and as of January I was posted to RAF Odium, so just outside Basingstoke, and now I'm the officer commanding of survival equipment flight for the Chinook force. So basically I'm in charge of a group of 75 people, and they manage... Really? Yeah. Oh my so God. straight out of How does it feel, training. such a young girl and she's in charge? Do you get any bullying and all that? Oh no, absolutely not. They're a great bunch, and really good. Like, just have to take the time to get to know them, and what motivates them as well. Then you can use that in terms of your leadership and your management of them. But yeah, it's definitely important to keep them on side. How long was the training, by the way? So 6 months for initial officer training, which was where we learned all the leadership and skills. This is in... So that I started this at Cranwell, and it was in October 2018. I started that training for 6 months. And then I went on to do a further 6 months at Cosford, just outside Birmingham, where I did specialist engineer officer training. But when you were training for 6 months, it's a long time. Manage to get home, or were you there for 6 months totally? We were pretty much locked in. So for the 6 months, I think it's important to note that during training you have to commit 100% to the training. You won't get opportunity. I mean, my family understood when I couldn't really call them if I was going out on exercise or just away, busy, long days. When you got your weekends, for the first couple of weeks you didn't have any weekends either. You were pretty much committed to the course. So yeah, I think that's important to note that it requires dedication, but you reap the rewards at the end of it anyway. एक चीज़ ना बड़ी मैं कहूँगा, मैं खुल के गल कर दूँ थोड़े नाल, seeing Manveet now are a flying officer, पेरेंट्स ਤਾਂ ਬੜਾ ਪ੍ਰਾਊਡ ਮੂਮੈਂਟ ਹੈਗਾ ਹੈ। ਪਰ ਸਾਡੀ ਕਮਿਊਨਿਟੀ 'ਚ ਬੜਾ ਹੁੰਦਾ ਸੀ ਆਪਣੀ ਕੁੜੀ ਨੂੰ ਦੇਖਦੇ ਨਾ, ਕਿਸੇ ਨੂੰ ਵੀ ਫੀਲ ਸੋ ਪ੍ਰਾਊਡ ਕਿ ਸਾਡੀ ਕੁੜੀ ਇਜ਼ ਔਨ ਦੈਟ ਪੋਜੀਸ਼ਨ, ਸ਼ੀ ਡੂਇੰਗ ਦ ਰਾਈਟ ਜੌਬ। ਬੜੀ ਖੁਸ਼ੀ ਹੁੰਦੀ ਹੈ। ਦਿਸ ਇਜ਼ ਵਾਟ ਆਈ ਬ੍ਰਿੰਗ ਔਨ ਟੂ ਦ ਟੀਵੀ ਪੀਪਲ ਲਾਈਕ ਯੂਰਸੈਲਫ, ਤਾਂ ਕਿ ਲੋਕਾਂ ਨਾਲ ਮੈਂ ਸ਼ੇਅਰ ਕਰਾਂ ਕਿ ਸਾਡੇ ਲੋਕ ਪੰਜਾਬ ਤੋਂ ਅਫਰੀਕਾ ਤੋਂ ਨਿਕਲ ਕੇ ਵਾਟ ਵੀ ਡਨ, ਲੋਕਾਂ ਨੇ ਬੜਾ ਸਟਰਗਲ ਕੀਤਾ, ਜੌਬਸ ਨਹੀਂ ਸੀ ਮਿਲਦੀਆਂ ਪਹਿਲਾਂ, ਯੂ ਨੋ ਦੈਟ, ਰੂਮ ਨਹੀਂ ਸੀ ਮਿਲਦੇ ਕਿਰਾਏ ਦੇ ਉੱਪਰ, ਸੋ ਡਿਫਿਕਲਟ ਲਾਈਫ। ਲੋਕਾਂ ਨੇ ਫਿਰ ਆਪਣੀ ਜੌਬਸ ਦਿੱਤੀਆਂ, ਮਕਾਨ ਲਿੱਤੇ, ਫਿਰ ਆਪਾਂ ਗੁਰੂ ਘਰ ਰਿਲੀਜੀਅਸ ਤੇ ਸਟਰੋਂਗ ਹੋਏ, ਉਹਦੇ ਵਿੱਚ ਆਪਣੀ ਬੇਸ ਬਣਾਈ ਹੈ। ਹੁਣ ਤੇ ਤੁਸੀਂ ਕਿਤੇ ਤੋਂ ਕਿਤੇ ਪਹੁੰਚੇ ਹੋਏ ਹੋ, ਵੈਰੀ ਸਟਰੋਂਗ। ਹਾਂਜੀ, ਉਹੀ ਨਾ ਦੇਖੋ, ਹੁਣ ਇਹ ਵੀ ਹੈਗਾ ਨਾ, ਆਪਣੀ ਜਿਹੜੀ ਕਮਿਊਨਿਟੀ ਆ ਕੰਮ ਕਰਨ ਤੋਂ ਡਰਦੇ ਨਹੀਂ ਨੇ, ਅਤੇ ਆਪਾਂ ਇੰਟੀਗ੍ਰੇਟ ਵੀ ਹੋ ਰਹੇ ਹਾਂ ਹੈ ਨਾ, ਸਪੈਸ਼ਲੀ ਜਿਹੜੇ ਆਪਣੀ ਪੰਜਾਬੀ ਅਤੇ ਸਿੱਖ ਕੌਮ ਹੈ ਹੈ ਨਾ, ਅਤੇ ਉਸ ਇੰਟੀਗ੍ਰੇਸ਼ਨ ਨਾਲ ਹੁਣ ਆਪਾਂ ਨੈਕਸਟ ਸਟੈਪ ਵੀ ਲੈਣਾ ਚਾਹੀਦਾ ਭਈ। ਹੋਰ ਜਿੱਦਾਂ ਮਿਲਟਰੀ ਦੇ ਵਿੱਚ ਵੀ ਕਿੰਨੀਆਂ ਨੌਕਰੀਆਂ ਹੈਗੀਆਂ, ਹੋਰ ਵੀ ਜਿੱਦਾਂ ਗੌਰਮੈਂਟ ਦੀਆਂ ਨੌਕਰੀਆਂ ਹੈਗੀਆਂ, ਉਹ ਦੇਖੋ ਤੁਸੀਂ ਹੈ ਨਾ। ਸਿਰਫ ਇਹ ਨਹੀਂ ਪਈ ਜਿੱਦਾਂ ਆਪਾਂ ਨਿਆਣੇ ਨੂੰ ਫੋਰਸ ਕਰੀ ਜਾਂਦੇ ਪਈ ਡਾਕਟਰ, ਡੈਂਟਿਸਟ, ਇੱਦਾਂ ਜਿਹੜੇ ਸਟੈਰੀਓਟਾਈਪ ਹੈਗੇ ਕੰਮ, ਉਹ ਪੜ੍ਹਾਈ ਕਰੀ ਜਾਓ, ਪਰ ਹੁਣ ਇਹ ਵੀ ਦੇਖੋ ਵੀ ਨੌਕਰੀ ਕਿੱਦਾਂ ਦੀ ਮਿਲ ਸਕਦੀ। ਜ਼ਰੂਰੀ ਪਤਾ ਕੀ ਹੈਗਾ, ਦੇਖੋ ਸਾਡੇ ਬੜਾ ਕਾਮਨ ਰਿਹਾ ਕਿ ਅਸੀਂ ਨਾ ਪ੍ਰੋਫੈਸ਼ਨਲ ਡਾਕਟਰ, ਡੈਂਟਿਸਟ ਬਣੀਏ, ਕੋਈ ਆਪਟੀਸ਼ੀਅਨ ਬਣੀਏ,
थोड़ा जा मूव हो के ना अगर तुसी इंग्लैंड चले हो अपनी कंट्री समझो लेट्स गेट इनटू द पॉलिटिक्स लेट्स गेट इनटू द ब्रिटिश फोर्सेस दे नाल तुसी फिर पार्ट ऑफ द कम्युनिटी हो जाने हो हाँ जी people respect you now they you know today on are there more girls in your unit like you got 75 people you're looking after the other Asian girls again this Yes, yeah, there are some females. Obviously, you can still very much see the balance that it's mostly males, but then it's all about recruitment and drive and actually spreading awareness. I don't think many girls out there or many people out there are aware of just the vast amount of opportunities. I think the perception sometimes can lead people to write off the armed forces straight away. So I think that's when it's important to actually go to the recruitment, investigate the opportunities and see for yourself rather than take it as someone else's word that no, there's nothing. That if I had done that, if I hadn't gone to an actual stand and got the information and come home and researched it, I wouldn't have known that I can do my job today. Sikh kudiya hai kya Sikh girls hai kya thode bahut there's 4 including Manveet only 4 only 4 in the number of people kide vichon how many are there well the Air Force is 33,000 oh my god approximately and out of that 33,000 about 20% are female and out of all those females 4 of them are Sikhs. But that is bad. But the thing is, you see, there's a lot of cultural thing as well. ਆਪਣੇ ਜਿਹੜੇ ਸਿਆਣੇ ਆ ਕਿੰਨੀ ਵਾਰ ਕਹਿੰਦੇ ਨਹੀਂ ਕੁੜੀਆਂ ਨੂੰ ਉੱਥੇ ਨਹੀਂ ਭੇਜਣਾ That's what I mean. That's why we got to here. So that's why we're trying to sort of break these barriers down because you got to ਨੌਕਰੀ ਤਾਂ ਕਰਨੀ ਆ ਹਨਾ ਤੇ ਤੁਹਾਨੂੰ ਜੇ opportunities ਵੀ ਹੈਗੀਆਂ sponsorship ਮਿਲ ਸਕਦੀ ਜੀ ਪੜ੍ਹਾਈ ਕਰਨ ਦੀ ਖਰਚ ਤੁਹਾਡਾ ਕਾਫੀ ਜਿੱਦਾਂ ਘੱਟ ਹੁੰਦਾ so there's all these opportunities ਹਨਾ ਤੁਸੀਂ ਉਹਨਾਂ ਦਾ ਫਾਇਦਾ ਲਓ ਤੇ ਆਪਣੀਆਂ ਲੜਕੀਆਂ ਨੂੰ ਦੇਖ ਲੈਣ ਦਿਓ ਨੌਕਰੀ ਜਿਹਨਾਂ ਨੇ ਕਰਨੀ ਹੈ ਉਹਨਾਂ ਨੂੰ ਕਰਨ ਦਿਓ ਹਨਾ ਤੇ ਸਿਰਫ ਹੁਣ ਜਿੱਦਾਂ 에ਅਰ ਫੋਰਸ ਵਿੱਚ ਨਾ there's 50 trades ਤੇ ਉਹਨਾਂ ਚੋਂ 22 of them ਅਬ ਤੁਸੀਂ ਅਸੀਂ apprenticeships ਕਰਦੇ ਹਾਂ ਤੇ ਸਾਰੀਆਂ ਜਿਹੜੀਆਂ ਨੌਕਰੀਆਂ they're open to anybody male female doesn't matter what background you are so we are totally equal opportunities ਤੇ wages ਵੀ same ਆ ਹੁਣ ਤੁਸੀਂ ਦੇਖੋ ਕਿੰਨੀਆਂ ਕੰਪਨੀਆਂ ਆ ਉਹ ਜੇ ਲੜਕੀਆਂ ਹੁੰਦੀਆਂ ਉਹਨਾਂ ਨੂੰ ਘੱਟ ਤਨਖਾਹ ਮਿਲਦੀ ਆ ਜਾਂ ਕਲਰਡ ਪਰਸਨ ਉਹਨਾਂ ਨੂੰ ਘੱਟ ਤਨਖਾਹ ਆ ਥੋੜੇ ਪਰਕਸ ਵੀ ਬੜੇ ਹੈਗੇ ਨਾ ਹਮੇ ਤੇ ਬੜੇ ਤਨਖਾਹ ਸੇਮ ਆ ਹਾਂਜੀ ਪਰਕਸ ਹੈਗੇ ਜਿੱਦਾਂ 38 days a year holidays ਲੀਵ ਮਿਲਦੀ ਆ ਪੈਨਸ਼ਨ ਪਲਾਨ ਮੈਡੀਕਲ ਡੈਂਟਲ ਫ੍ਰੀ ਆ ਸਾਰਾ ਤੇ ਐਡਵੈਂਚਰ ਟ੍ਰੇਨਿੰਗ ਉਹ ਆਪਾਂ ਗੱਲ ਕਰਾਂਗੇ ਜੀ ਸਾਰੇ ਨੂੰ ਵੱਡੀ ਗੱਲ ਤੇ ਰਿਸਪੈਕਟ ਹੈਗੀ ਨਾ ਕਿ people look up to you people as role models you know that ਮੈਂ ਜ਼ਰਾ ਟੈਲੀਫੋਨ ਨੰਬਰ ਪਿਨ ਕਰਦਾ which is hopefully on the screen as well 0208 571 4279 प्लीज़ तुसी कॉल करके किसी ने अपने बच्चों को प्लीज़ प्रोग्राम देखो दिस इज स्पेशली यंग लड़की ਨੂੰ ਲੈ ਕੇ ਆਏ ताकि तुझे लड़कियां भी इंस्पायर होਣ ਭਾਜੀ ਨੂੰ ਲੈ ਕੇ ਆਏ ਅਗਰ ਲੜਕਿਆਂ ਨੇ ਦੇਖਣਾ ਹੋਵੇ ਉਹਨਾਂ ਦਾ ਵੀ ਤੁਹਾਨੂੰ ਅਸੀਂ ਗੱਲਬਾਤ ਕਰਦੇ ਹਾਂ ਤੇ ਕਾਲ ਕਰੋ ਕਿਸੇ ਵੀ ਤਰ੍ਹਾਂ ਦਾ ਉਹਨਾਂ ਨੂੰ ਗੈਟ them on the room and make them watch this program ਨਹੀਂ ਕਿ ਮੇਰਾ ਇਸ ਕਰਕੇ ਨਹੀਂ ਮੈਂ ਕਰ ਰਿਹਾ because of these two people Manveet coming back to you now because ਜਿੱਦਾਂ ਤੁਸੀਂ ਥੋੜੀ ਗੱਲ ਕੀਤੀ ਮੇਰੇ ਮਾਈਂਡ 'ਚ ਆਈਡੀਆ ਆਇਆ your parents are very supportive you're happy about that but you know ਸਾਡੇ 'ਚ ਹੁੰਦਾ ਮੈਂ ਬੜੇ ਚੁਣ ਕੇ ਗੱਲ ਕਰਾਂਗਾ hope I doesn't go in the wrong direction ਜਿਹੜੇ ਰਿਲੇਟਿਵ ਹੁੰਦੇ ਨੇ they start picking eyebrows like oh my god ਇਹ ਕਿਉਂ ਕਰਦੀ ਹੈ ਉਹ ਕਿਉਂ ਕਰਦੀ ਹੈ anything like that happen no I think potentially people might well you wouldn't know it anyway yeah I think when it comes to that I think communication is key if you get your people that care about you on side and if they're willing to turn around and I know to say to other people actually this is what it is and it comes back to education educate others and everyone around you as to this is what my daughter does this is what my sister does and it's actually like this and it's not like that and everything and then only does word spread actually so it's just about being open with people about what you do not really hiding it or saying oh no it's not that and it's this so yeah definitely I think my parents are very good at that and I'm lucky that my extended family as well they all turn around and yeah they're all so proud to just tell everyone that yeah actually I hope agar Manveet de parents watch karde ho give us a call unnu encouragement davo at least tusi te de sakde ho na maybe relative bhi karenge anybody out there want to ring in to encourage Manveet or Pajin tusi please call karo say your feedback kuch na kuch tusi dasso would be nice to get a call from your people badi vaddi ਗੱਲ ਹੈ ਕਿ ਲੋਕੀ ਇਦਾਂ ਦਾ ਮੈਂ ਤਾਂ ਨਹੀਂ ਕੰਸੋਲੇਸ਼ਨ ਦੇਣਾ to make you feel happier ਜਦੋਂ ਲੋਕੀ ਗੱਲਾਂ ਕਰਦੇ ਨਾ ਕੁਝ ਵੀ ਕਰਨ you need to close your eyes shut your brain you work ਜਦੋਂ ਤੁਸੀਂ ਅਚੀਵ ਕਰ ਲੈਨੇ when you go to the goal then ਸਾਰੇ ਲੋਕ ਕਹਿੰਗੇ ਮੇਰੀ ਰਿਸ਼ਤੇਦਾਰ ਹੈ
people start admiring you, they start saying, then they make connections, they make a mere relative again. But you got to get there. Yeah. Yeah. ਉਹੀ ਨਾ ਜਿੱਦਾਂ ਮੈਂ ਤੁਹਾਨੂੰ ਗੱਲ ਦੱਸਦਾ ਸੀ ਵੀ ਮੇਰੇ ਮਦਰ ਹੈਪੀ ਨਹੀਂ ਸੀਗੇ ਜੁਆਇਨ ਜਦੋਂ ਮੈਂ ਕੀਤੀ ਹੈ ਨਾ, ਪਰ ਜਦੋਂ 26 ਸਾਲਾਂ ਬਾਅਦ ਜਦੋਂ ਮੈਨੂੰ ਕੁਈਨਸ ਬਰਥਡੇ ਆਨਰਸ ਮਿਲੀ ਹੈ, ਉਹਨਾਂ ਨੇ ਨਾ ਮੇਰੇ ਸ਼ੋਲਡਰ ਤੇ ਟੈਪ ਕਰਕੇ ਕਹਿੰਦੇ ਬਹੁਤ ਸੋਹਣਾ ਪੁੱਤ, ਦੇਖਿਆ ਨਾ। ਪਰ ਉਸ ਦਿਨ ਤੋਂ ਬਾਅਦ ਉਹਨਾਂ ਨੇ ਕਦੀ ਕੁਝ ਨਹੀਂ ਕਿਹਾ। ਉਹਨਾਂ ਦੀ ਜਿਹੜੀ ਫਿਰ ਐਕਨੋਲੇਜਮੈਂਟ ਹੋ ਗਈ ਨਾ, ਜਿੱਦਾਂ ਮੈਨੂੰ ਵੀ ਪਤਾ ਲੱਗ ਗਿਆ ਪਈ ਉਹਨਾਂ ਨੇ ਮਾਫ ਕਰ ਦਿੱਤਾ ਪਈ, ਮੈਂ ਘਰੋਂ ਛੱਡ ਕੇ ਜਾਣ ਲੱਗ ਗਿਆ ਸੀਗਾ ਹੈ ਨਾ। ਪਰ ਉਹੀ ਹੈ ਨਾ, ਅੰਡਰਸਟੈਂਡਿੰਗ ਚਾਹੀਦੀ ਹੈ ਨਾ। ਤੇ ਕਿੰਨੇ ਰਿਸ਼ਤੇਦਾਰ ਕਹਿੰਦੇ ਵੀ ਗੱਲ ਕਹਿੰਦੇ ਵੀ ਹੋਣੇ ਪਏ ਉੱਥੇ ਲੱਗ ਗਿਆ ਆ ਕੋਈ ਹੋਣਾ, ਇਹ ਹੋਣਾ ਉਹ ਹੋਣਾ। ਬਲਬੀਰ ਜੀ ਤੁਹਾਡੀ ਫੈਮਿਲੀ ਦਾ ਕੀ ਹਿਸਾਬ ਹੈ? ਡੋਂਟ ਮਾਈਂਡ ਮੀ ਆਸਕਿੰਗ ਪਰਸਨਲ ਕੁਐਸਚਨ, ਫੈਮਿਲੀ 'ਚ ਕੋਈ ਹੈ ਫੋਲੋ ਕਰਦਾ? ਨਹੀਂ, ਮੈਂ ਇਕੱਲਾ ਹੀ ਸੀਗਾ। ਤੇ ਮੇਰੀ ਲੜਕੀ ਹੈਗੀ, ਉਹ ਹੈਗੀ ਆ ਆਡੀਓਲੋਜਿਸਟ, ਤੇ ਸਪੈਸ਼ਲਾਈਜ਼ਸ ਇਨ ਪੀਡੀਆਟ੍ਰਿਕਸ, ਛੋਟੇ ਬੱਚਿਆਂ ਦੇ ਹੀਅਰਿੰਗ ਦਾ। ਤੇ ਲੜਕਾ ਉਹਨੇ ਪਾਇਲਟ ਬਣਨਾ ਸੀਗਾ, ਪਰ ਉਹਨੂੰ ਐਸਮਾ ਹੋਇਆ ਕਰਕੇ ਉਹ ਪਾਇਲਟ ਨਹੀਂ ਬਣ ਸਕਦਾ ਸੀ। ਤੇ ਕਹਿੰਦਾ ਜੇ ਮੈਂ ਮਿਲਟਰੀ 'ਚ ਪਾਇਲਟ ਨਹੀਂ ਬਣ ਸਕਦਾ ਤਾਂ ਫਿਰ ਮੈਂ ਹੋਰ ਹੀ ਨੌਕਰੀ ਕਰਨੀ, ਮੈਂ ਮਿਲਟਰੀ 'ਚ ਜਾਣਾ ਹੀ ਨਹੀਂ। ਤੇ ਉਹ ਨਾ ਕਾਫੀ ਵੱਡੇ ਐਸੋਸੀਏਟ ਹੈਗਾ ਆਰਕੀਟੈਕਟ ਕੰਪਨੀ ਦੇ ਵਿੱਚ। ਹਾਂਜੀ, ਉਹਨੇ ਕੋਸ਼ਿਸ਼ ਤਾਂ ਕੀਤੀ ਸੀ, ਉਹ ਜੁਆਇਨ ਕਰਨਾ ਸੀ ਉਹਨੇ, ਪਰ ਹੀ ਜਸਟ ਵਾਂਟਡ ਟੂ ਬੀ ਅ ਫਾਸਟ ਜੈਟ ਪਾਇਲਟ ਔਨ ਦ ਥਿੰਗ। ਸੋ ਪਰ ਉਹ ਐਸਮਾ ਕਰਕੇ ਮਿਲਟਰੀ ਦੇ ਵਿੱਚ ਪਾਇਲਟ ਤੁਸੀਂ ਬਣ ਨਹੀਂ ਸਕਦੇ। ਮਨਵੀਤ, ਨਾਓ ਯੂ ਦੀ ਫੈਮਿਲੀ 'ਚ ਬ੍ਰੇਕ ਕੀਤਾ ਤੁਸੀਂ ਟ੍ਰੈਡੀਸ਼ਨ। You are here today to convince the girls watching you. In the end, methodical advice puchanga. But on general, one-to-one, have you managed to get somebody on board from family, relatives, or whoever, Asian girl kudiyan da vichon? Oh, in terms of convincing people to join. Well, I mean, I tried with my little sisters. Yeah, one of them actually went and joined. She joined cadets, and she went for it, something which I never had the opportunity to do. I wasn't aware of cadets and all of these other organisations. So actually that was nice. Whether she decides to pursue a career or not, just the fact that, you know, she actually went and did the research, and that's all I kind of asked for, that people actually go out and see what it is and if the lifestyle fits them, because you don't know unless you try and you go out and you see the opportunities. So no, I think that's good. And I've seen, you know, sometimes my friends will message me and be like, oh, I'm thinking about joining and this, and what's it actually like, and I'm more than happy to, you know, talk to people. And yeah, I think that's what it's all about, just spreading the word and telling my story. Then hopefully other people can go for sponsorship schemes and just see what else there is out there that they can join. Even ਤੁਸੀਂ ਲੜਕੀਆਂ ਕੋਈ ਬੱਚੇ ਛੋਟੇ ਹੈਗੇ ਤੁਸੀਂ, you think it's not the time at the moment, ਤੁਸੀਂ young age ਹੈਗੀ ਆ, it's never early, never late. ਤੁਸੀਂ ਹੁਣ ਰਿੰਗ ਕਰੋ, get your mind set ਕਰੋ ਕਿ ਤੁਸੀਂ ਕੀ ਬਣਨਾ ਹੈ, ਫੋਕਸ ਹੋ ਜਾਓ ਇੱਕ ਦਫਾ, at least get some information from this young daddy and ਭਾਜੀ ਕੋਲੋਂ ਤੁਸੀਂ ਕੋਈ ਆਈਡੀਆ ਲੈ ਕੇ ਆਪਣੇ ਬੱਚੇ ਨੂੰ ਇਨਕਰੇਜ ਕਰੋ ਪਲੀਜ਼। ਆਪਣੀ ਰੀਅਲੀ ਕੋਸ਼ਿਸ਼ ਕਰੋ ਕਿ ਸਾਡੇ ਬ੍ਰਿਟਿਸ਼ ਫੋਰਸਿਸ ਦੇ ਵਿੱਚ ਆਪਣੀ ਕਮਿਊਨਿਟੀ ਦੀ ਬਹੁਤ ਕਮੀ ਹੈ। ਤੇ ਤੁਸੀਂ ਮੈਟਰੋਪੋਲ ਪੁਲਿਸ ਲੈ ਲਓ, ਤੁਸੀਂ RF ਲੈ ਲਓ, ਆਰਮੀ ਲੈ ਲਓ, ਨੇਵੀ ਲੈ ਲਓ, ਬਹੁਤ ਕਮੀ ਹੈ ਰੀਅਲੀ। ਯੂ ਨੋ ਪਤਾ ਕੀ ਹੁੰਦਾ, ਮੇਰੇ ਜਦੋਂ ਅਸੀਂ ਯੰਗ ਸੀਗੇ ਪੜ੍ਹਦੇ ਸੀ ਕੇਨੀਆ ਦੇ ਵਿੱਚ, ਪੇਰੈਂਟਸ ਇੱਕ ਚੀਜ਼ ਕਹਿੰਦੇ ਸੀ, ਦੇਖ ਸਾਡੇ ਪਾਸ ਪੈਸਾ ਤੂੰ ਪੜ੍ਹ ਲਾ, ਜਿਹੜਾ ਕੈਰੀਅਰ ਐਡਵਾਈਸ ਹੁੰਦੀ ਸੀ ਇੰਨੀ ਕੀ ਹੁੰਦੀ ਸੀਗੀ ਹੈ। ਹੁਣ ਅਸੀਂ TV ਦੇ ਉੱਪਰ ਵੀ ਲੋਕਾਂ ਨੂੰ ਲੈ ਕੇ ਆਉਂਦੇ, ਤੁਹਾਡੇ ਵਰਗੇ ਬੰਦੇ, ਐਕਸਪੀਰੀਅੰਸ ਬੰਦੇ ਹੂਜ਼ ਮੇਡ ਦੈਮਸੈਲਵਸ, ਜਿਹੜੇ ਫੋਰਸਿਸ ਦੇ ਵਿੱਚ ਤੁਸੀਂ ਗੱਲ ਕਰ ਸਕਦੇ ਹੋ। ਤੁਹਾਡੀ ਹੁਣ ਕੀ ਰਿਸਪੌਂਸਿਬਿਲਿਟੀ, ਵਾਟ ਯੂ ਐਕਚੁਅਲੀ ਡੂ ਦੇਅਰ? ਵੈਲ ਪਹਿਲਾਂ ਤਾਂ ਮੈਂ ਨਾ ਵਾਰਨ ਆਫਿਸਰ ਸੀਗਾ, ਜਿੱਦਾਂ ਤੁਸੀਂ ਕਹਿੰਦੇ ਨਾ ਹੁਣ ਰਿਟਾਇਰ ਹੋ ਜਾਓ। ਅਫੀਸ਼ਲੀ ਤਾਂ ਮੈਂ ਜਿੱਦਾਂ ਰਿਟਾਇਰ ਹੋ ਗਿਆ ਸੀ 2014 ਦੇ ਵਿੱਚ। ਓਕੇ। ਪਰ ਉਹ ਮੈਨੂੰ ਕਹਿੰਦੇ ਸੀ ਤੂੰ ਹੁਣ ਲੱਗਾ ਰਿਹਾ, ਕਿਉਂਕਿ 55 ਦੇ ਨਾ ਰਿਟਾਇਰ ਕਰ ਦਿੰਦੇ ਸੀ ਜਿਹੜਾ ਮੇਰਾ ਕੰਟਰੈਕਟ ਸੀਗਾ। ਅੱਛਾ। ਤਾਂ ਹੁਣ ਮੈਂ ਹੈਗਾ ਫੁੱਲ ਟਾਈਮ ਰਿਜ਼ਰਵ ਸਰਵਿਸ ਦੇ ਵਿੱਚ, ਤੇ ਮੈਂ ਹੁਣ ਰਿਕਰੂਟਿੰਗ ਸਾਈਡ ਲਈ ਕੰਮ ਕਰ ਰਿਹਾ। ਤੇ ਮੇਰਾ ਫੁੱਲ ਟਾਈਮ ਜੌਬ ਹੈਗਾ ਜਿੱਦਾਂ ਪਈ ਜਾ ਕੇ ਨਾ ਕਮਿਊਨਿਟੀਜ਼ ਦੇ ਵਿੱਚ ਤੇ ਸਕੂਲਾਂ ਜਾ ਕੇ ਬੱਚਿਆਂ ਨੂੰ ਦੱਸੋ ਪਈ ਆਪਣੇ ਓਪਰਚੁਨਿਟੀਜ਼ ਹੈਗੀਆਂ ਆ। ਬਿਲਕੁਲ। ਤੇ ਹੁਣ ਤਾਂ ਹੀ ਹੁਣ ਜਿੱਦਾਂ ਮਨਵੀਤ ਉਹਨਾਂ ਨੂੰ ਨਾਲ ਲਿਆਂਦਾ ਪਈ, ਇਹ ਵੀ ਤਾਂ ਜਿੱਦਾਂ ਆਪਣੇ ਸੰਗਤ ਦੇਖਣ ਪਏ, ਆਪਣੀਆਂ ਲੜਕੀਆਂ ਵੀ ਇਸ ਨੌਕਰੀ ਦੇ ਵਿੱਚ ਆ ਰਹੀਆਂ। ਕਿਉਂਕਿ ਹੁਣ ਦੇਖੋ ਤੁਸੀਂ ਇੰਡੀਆ ਦੇਖੋ, ਆਪਣੇ ਲੜਕੀਆਂ ਸਾਰੇ ਮਿਲਟਰੀ, ਆਰਮੀ, 에ਅਰਫੋਰਸ, ਨੇਵੀ ਦੇ ਵਿੱਚ ਕਾਫੀ ਕਰਦੀਆਂ, ਲੜਕੇ ਵੀ ਕਰਦੇ, ਪਰ ਇਸ ਮੁਲਕ ਦੇ ਵਿੱਚ ਬਹੁਤ ਘੱਟ ਨੇ। ਤੇ ਉਹ ਅਸੀਂ ਹੁਣ ਕਰ ਰਹੇ ਹਾਂ ਪਏ, ਥੋੜ੍ਹਾ ਜਿਹਾ ਜਿੱਦਾਂ ਅਵੇਅਰਨੈਸ ਇਨਕਰੀਜ਼ ਹੋਵੇ ਤੇ ਗਾਂ ਹੌਲੀ ਫੇਰ ਨਾ ਟਾਈਮ ਬੜੀ ਫਾਸਟ ਜਾ ਰਿਹਾ। ਵੀ ਆਲਮੋਸਟ ਗੋਇੰ ਟੂ ਹੈਵ ਯੂ ਬ੍ਰੇਕ ਇਨ ਅ ਮਿੰਟ। ਬਲਬੀਰ ਜੀ, ਕਿਹੜਾ ਬੈਟਰ ਜਗ੍ਹਾ ਹੈਗੀ ਦੈਨ ਦਿਸ ਪਲੇਟਫਾਰਮ ਵਿਦ ਵਾਟ ਯੂ ਡੂ? ਇੰਸਟਾ ਡਿਫਰੈਂਟ ਜਗ੍ਹਾ 'ਤੇ ਜਾ ਕੇ ਤੁਸੀਂ ਵਰਕਸ਼ਾਪ ਲਗਾਉਂਦੇ ਹੋ। ਹਾਂਜੀ। ਇੱਥੇ ਰੂਮ 'ਚ ਬੈਠ ਕੇ ਗੱਲ ਕਰੋ, ਵਰਕਸ਼ਾਪ ਕਰਦੇ ਕੋਨੇ 'ਚ ਤੁਹਾਡੀ ਆਵਾਜ਼ ਪਹੁੰਚੇਗੀ। ਉਹੀ ਨਾ, ਅਸੀਂ ਸਾਰੇ ਐਂਗਲਾਂ ਤੋਂ ਅਟੈਕ ਕਰ ਰਹੇ ਨੇ, ਜਿੱਦਾਂ ਕਹਿ ਰਹੇ ਨਾ ਵੀ ਸਾਰਿਆਂ ਨੂੰ ਕੋਈ ਐਂਗਲ ਦੇਖਣਾ ਪਈ ਕਿਤੇ ਮਿਸ ਨਾ ਹੋ ਜਾਣ, ਕਿਉਂਕਿ ਕੋਈ ਪਤਾ ਨਹੀਂ ਕੋਈ ਬੱਚਾ ਇੱਦਾਂ ਹੋਏਗਾ, ਉਹ ਸੋਚਦਾ ਹੈਗਾ ਮੈਂ ਇੱਦਾਂ ਦੀ ਇੰਜੀਨੀਅਰਿੰਗ ਦੀ ਇਜਾਜ਼ਤ ਨਹੀਂ ਕਰਨੀ ਹੈ। ਸੌਰੀ, ਮਾਫੀ ਚਾਹਾਂਗਾ, ਆਪਣੀ ਥੋੜੀ ਬ੍ਰੇਕ ਲੈਂਦੇ ਹਾਂ। ਪਲੀਜ਼ ਤੁਸੀਂ ਵਾਚ ਕਰੋ, ਬੜਾ ਇੰਟਰਸਟਿੰਗ, ਬੜੀ ਅੱਛੀਆਂ ਗੱਲਾਂ ਹੋ ਰਹੀਆਂ ਨੇ। ਮੈਂ ਨੰਬਰ ਫਿਰ ਰਿਪੀਟ ਕਰਦਾ ਬਿਫੋਰ ਵੀ ਹੈਵ ਅ ਬ੍ਰੇਕ, 0208 571 4279।
ਭਾਜੀ don't go too far, keep watching it, we go still some time, ਤੇ ਥੋੜੀ ਜਿਹੀ ਬ੍ਰੇਕ ਲੈਂਦੇ ਹਾਂ, ਅਸੀਂ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਅਕਾਲ ਚੈਨਲ ਨੂੰ ਸਬਸਕ੍ਰਾਈਬ ਕਰੋ, ਨਵੀਂ ਵੀਡੀਓਜ਼ ਦੀ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ। ਬਿਫੋਰ ਮੈਂ ਵਾਪਸ ਟਾਕ ਕਰਾਂ, ਬਾਈ ਦ ਵੇ ਸਾਨੂੰ ਨਾ ਜਸਟ ਬਿਫੋਰ ਦੀ ਬ੍ਰੇਕ 2 ਕਾਲ ਆਏ ਸੀਗੇ। ਅਨਫੋਰਚੂਨੇਟਲੀ ਜਦੋਂ ਬ੍ਰੇਕ ਹੁੰਦੀ ਜਾਂ ਫਿਨਿਸ਼ ਹੋਣ ਲੱਗਦਾ ਲੋਕੀ ਉਦੋਂ ਲੇਟ ਕਰਦੇ ਹੋ, ਪਲੀਜ਼ ਪਹਿਲਾਂ ਕਾਲ ਕਰ ਲਿਆ ਕਰੋ। ਡਜ਼ਨਟ ਮੈਟਰ, ਅਸੀਂ ਵੀ ਟਾਕ ਕਰਦੇ ਹਾਂ, ਤੁਹਾਡੇ ਕਾਲ ਵੀ ਵੈਰੀ ਇੰਪੋਰਟੈਂਟ। ਦਿਸ ਸ਼ੋਜ਼ ਫॉर ਯੂ ਪੀਪਲ, ਮੇਰੇ ਲਈ ਇੰਪੋਰਟੈਂਟ ਹੈਗਾ ਤੁਹਾਡਾ ਕਾਲ, ਕਿ ਤੁਹਾਡਾ ਵੀ ਕਾਲ ਲਈ ਇਹਨਾਂ ਨਾਲ ਵੀ ਗੱਲ ਕਰੀਏ। ਪਲੀਜ਼ ਵਾਪਸ ਕਾਲ ਕਰਿਓ, ਵੁੱਡ ਬੀ ਨਾਈਸ ਟੂ ਹੀਅਰ ਯੋਰ ਫੀਡਬੈਕ, ਤੁਸੀਂ ਕੀ ਗੱਲ ਕਰਨੀ ਚਾਹੁੰਦੇ ਹੋ। ਕਿੱਥੇ ਸੀਗੇ ਅਸੀਂ? ਇੱਥੇ ਬੈਠੇ ਹਾਂਜੀ, ਤੇ ਉਹੀ ਗੱਲ ਕਰ ਰਹੇ ਸੀ ਨਾ ਭਈ ਇੰਪੋਰਟੈਂਟ ਆ ਭਈ, ਜਿੱਦਾਂ ਕੋਈ ਵੀ ਓਪਰਚੁਨਿਟੀ ਮਿਲੇ ਉਹ ਸਾਰੇ ਆਪਣੀ ਸੰਗਤ ਨੂੰ ਦੱਸਣ ਦੀ ਕੋਸ਼ਿਸ਼ ਕਰੀਏ ਭਈ ਓਪਰਚੁਨਿਟੀਜ਼ ਹੈਗੀਆਂ ਨੇ। ਆਪਾਂ ਨਾ ਗੱਲ ਕਰੀ ਜਾਂਦੇ ਹਾਂ, ਜਿੱਦਾਂ ਕਿ ਆ ਕਾਲ ਬਹੁਤ ਇੰਪੋਰਟੈਂਟ ਆ, ਵੈਸੇ ਕਾਲ ਲੈ ਲਈਏ। ਹੈਲੋ ਜੀ, ਸਤਿ ਸ਼੍ਰੀ ਅਕਾਲ। ਹੈਲੋ ਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਪ੍ਰੋਗਰਾਮ ਦੇਖ ਰਹੇ ਹਾਂ, ਇਟਸ ਰੀਲੀ ਨਾਈਸ। ਪਹਿਲਾਂ ਨਾਮ ਦੱਸੋ ਕਿ ਕੌਣ ਬੋਲਦੇ ਹੋ, ਕਿੱਥੋਂ ਬੋਲ ਰਹੇ ਹੋ ਜੀ? ਮੈਂ ਲੰਡਨ ਤੋਂ ਬੋਲ ਰਹੀ ਹਾਂ ਜੀ। ਹਾਂਜੀ, ਠੀਕ ਹੈ, ਥੈਂਕ ਯੂ। ਕੀ ਕਹਿਣਾ ਚਾਹੁੰਦੇ ਹੋ? ਬਹੁਤ ਸਵਾਗਤ ਕਰਦੇ ਹਾਂ ਤੁਹਾਡਾ। ਹਾਂਜੀ ਹਾਂ, ਨਹੀਂ ਮੈਂ ਕਹਿ ਰਹੀ ਹਾਂ ਵੀ ਅਸੀਂ ਦੇਖ ਰਹੇ ਹਾਂ ਪ੍ਰੋਗਰਾਮ, ਵੈਰੀ ਇੰਸਪਾਇਰਿੰਗ, ਬੱਚੇ ਨੂੰ ਦੇਖ ਕੇ ਬੜਾ ਅੱਛਾ ਲੱਗਦਾ ਹੈ। ਬਿਲਕੁਲ ਬਿਲਕੁਲ, ਹਾਂਜੀ ਹਾਂਜੀ। ਤੇ ਨਾਲ ਵੀਰ ਜੀ ਵੀ ਬੈਠੇ, ਬਹੁਤ ਅੱਛਾ ਲੱਗਦਾ। ਤੇ ਮੈਂ ਪੁੱਛਣਾ ਸੀਗਾ, ਤੇ ਵੀਰ ਜੀ ਹੈਜ਼ ਬੀਨ ਮੈਂਟਰਿੰਗ ਦ ਚਿਲਡਰਨ, ਵੀ ਆਪਣੇ ਬੱਚਿਆਂ ਨੂੰ ਦੇਖ ਕੇ ਹੈਵ ਦੇ ਬੀਨ ਮੈਂਟਰਿੰਗ, ਵਿਚ ਵੁੱਡ ਬੀ ਰੀਲੀ ਨਾਈਸ। ਤੇ ਇੱਕ ਮੈਂ ਪੁੱਛਣਾ ਸੀਗਾ, ਤੇ ਜਿਹੜੇ 6 ਮਹੀਨੇ ਦੀ ਟ੍ਰੇਨਿੰਗ ਕੀਤੀ ਹੈ ਬਿਟੀਆ ਨੇ, ਕੀ ਕਹਿੰਦੇ ਕ੍ਰੈਨਫੀਲਡ ਦੱਸ ਰਹੀ ਸੀ ਹੈ ਨਾ, ਕੀਤੀ ਹੈ, ਉਸ ਤੋਂ ਬਾਅਦ ਬੱਚਿਆਂ ਨੂੰ ਆਪਸ਼ਨ ਮਿਲਦੀ ਹੈ ਵੀ ਕਿੱਥੇ ਜਾਣਾ ਉਹਨਾਂ ਨੇ, ਮਤਲਬ which base can they select, or is it that RAF they appoint, they allocate the places, or ਬੱਚੇ ਆਪੇ ਚੂਜ਼ ਕਰ ਸਕਦੇ ਆ ਵੀ ਅਸੀਂ ਕਿੱਥੇ ਜਾਣਾ ਹੈ? I think you both can answer that, one of you, ਜੋ ਵੀ। ਸੋ ਜਿਹੜੀ ਮੈਂਟਰਿੰਗ ਦੀ ਤੁਸੀਂ ਗੱਲ ਪੁੱਛੀ ਹੈ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ। ਹਾਂਜੀ, ਅਸੀਂ ਮੈਂਟਰਿੰਗ ਵੀ ਕਰਦੇ ਹਾਂ, ਕਿਉਂਕਿ ਮੇਨ ਥਿੰਗ ਹੈ ਨਾ, ਜਾ ਕੇ ਬੱਚਿਆਂ ਨੂੰ ਇੰਸਪਾਇਰ ਕਰਨਾ ਪਈ। ਇੰਗਲਿਸ਼, ਮੈਥਸ, ਸਾਇੰਸ ਬਹੁਤ ਇੰਪੋਰਟੈਂਟ ਹੈ। ਮਿਨੀਮਮ ਗ੍ਰੇਡਸ 4 ਤਾਂ ਉਹ ਐਟਲੀਸਟ ਉਹ ਹੋਏਗੇ, ਤੁਸੀਂ ਐਟਲੀਸਟ ਅਪ੍ਰੈਂਟਿਸਸ਼ਿਪ ਕਰ ਸਕਦੇ ਆ, ਇੰਜੀਨੀਅਰਿੰਗ ਸਾਈਡ 'ਤੇ ਜਾ ਸਕਦੇ ਆ। ਅਤੇ ਜੇ ਤੁਸੀਂ ਓਬਵੀਅਸਲੀ ਜਦੋਂ ਅਸੀਂ ਗੱਲਾਂ ਬਾਤਾਂ ਕਰਦੇ ਹਾਂ ਬੱਚੇ ਦੇ ਨਾਲ, ਅਤੇ ਉਹਨਾਂ ਨੂੰ ਇੰਸਪਾਇਰ ਕਰਦੇ ਹਾਂ, ਅਤੇ ਉਹਨਾਂ ਨੂੰ ਜਿੱਦਾਂ ਮੈਂਟਰਿੰਗ ਕਰੀਦਾ, ਅਤੇ ਉਹਨਾਂ ਨੂੰ ਇਹ ਸਾਰਾ ਕੁਛ ਦੱਸੀਦਾ ਪਈ ਓਪਰਚੁਨਿਟੀਜ਼ ਕੀ ਹੈਗੀਆਂ, ਕਿਹੜੇ ਸਬਜੈਕਟਸ ਚਾਹੀਦੇ ਨੇ, ਐਕਸੈਟਰਾ। ਅਤੇ ਪਰ ਇੱਦਾਂ ਆ, ਅਸੀਂ ਮੈਂਟਰਿੰਗ ਉਸ ਮੌਕੇ ਤਾਂ ਹੀ ਕਰ ਸਕਦੇ ਜਦੋਂ ਅਪਲਾਈ ਕਰ ਲੈਂਦੇ ਨਾ, ਉਸ ਤੋਂ ਬਾਅਦ ਨਹੀਂ ਅਸੀਂ ਕੁਛ ਕਰ ਸਕਦੇ, ਕਿਉਂਕਿ ਉਸ ਵੇਲੇ ਜੇ ਅਸੀਂ ਹੈਲਪ ਕੀਤੀ ਫਿਰ ਉਹ ਹੋ ਗਈ ਪੋਜ਼ੀਟਿਵ ਡਿਸਕ੍ਰਿਮੀਨੇਸ਼ਨ। ਤਾਂ ਉਹ ਅਸੀਂ ਉਸ ਟਾਈਮ ਪਰ ਅਸੀਂ ਜਿੱਦਾਂ ਸਾਰਾ ਕੁਛ ਬੱਚੇ ਨੂੰ ਦੱਸ ਦੇਦਾ ਵੀ ਟੈਸਟ ਇੱਦਾਂ ਹੋਣੇ ਨੇ, ਮੈਡੀਕਲ ਇੱਦਾਂ ਹੋਣਾ, ਫਿਟਨੈਸ ਦੀ ਇੱਦਾਂ ਹੋਣੀ ਆ, ਸਾਰਾ ਜਿੱਦਾਂ ਨਾ ਉਹਨਾਂ ਨੂੰ ਪ੍ਰੀਪੇਅਰ ਕਰ ਦਿੱਤਾ ਜਿੱਦਾਂ। ਅਤੇ ਫਿਰ ਪਰ ਜਦੋਂ ਭਰਤੀ ਹੋ ਜਾਂਦੇ ਆ, ਫਿਰ ਮਿਲਟਰੀ ਦੇ ਵਿੱਚ ਜਦੋਂ ਟ੍ਰੇਨਿੰਗ ਕਰਦੇ, ਉਦੋਂ ਵੀ ਜਿਹੜੇ ਅਸੀਂ ਹੈਗੇ ਉਹ ਅਸੀਂ ਉਹ ਗਾਂ ਵੀ ਮੈਂਟਰਿੰਗ ਕਰਦੇ। ਹੁਣ ਜਿੱਦਾਂ ਸਾਡੇ ਏਅਰਫੋਰਸ ਦਾ ਨਾ ਬੇਮ ਨੈਟਵਰਕ ਹੈਗਾ, ਅਤੇ ਜੇ ਕੋਈ ਇੱਦਾਂ ਕਿਸੇ ਨੂੰ ਪ੍ਰੋਬਲਮ ਹੋਵੇ, ਜਿੱਦਾਂ ਹੁਣ ਮੇਰੇ ਵਰਗੇ ਸਿਆਣੇ ਹੈਗੇ ਜਿੱਦਾਂ ਕਾਫੀ ਦੇਰ ਦੇ ਲੱਗੇ, ਮੇਰੇ ਕੋਲ ਆ ਸਕਦੇ ਐਡਵਾਈਸ ਪੁੱਛਣ ਨੂੰ, ਜਾਂ ਅਸੀਂ ਜਿੱਦਾਂ ਉਹਨਾਂ ਨੂੰ ਐਡਵਾਈਸ ਦੇ ਸਕਦੇ ਪਈ ਆਹ ਪ੍ਰੋਬਲਮ ਹੈ, ਇਹਨੂੰ ਇੱਦਾਂ ਸੋਲਵ ਕਰੋ। ਜਿੱਦਾਂ ਹੁਣ ਜਿੱਦਾਂ ਆਪਣਾ ਇੱਕ ਲੜਕਾ ਰੀਸੈਂਟਲੀ ਉਹਨੇ ਭਰਤੀ ਹੋਣਾ ਸੀ, ਅਤੇ ਉਹ ਕਹਿੰਦਾ ਸੀ ਬੈਜ ਕਿੱਦਾਂ ਲਾਉਣਾ ਦਸਤਾਰ 'ਤੇ। ਫਿਰ ਉਹ ਜਿੱਦਾਂ ਮੈਂ ਗਾਈਡ ਬਣਾਈ ਹੈ, ਅਤੇ ਉਹ ਮੈਂ ਗਾਈਡ ਜਿੱਦਾਂ ਉਹਨੂੰ ਭੇਜ ਦਿੱਤੀ ਸੀਗੀ, ਅਤੇ ਨਾਲੇ ਜਿੱਦਾਂ ਐਕਸਪਲੇਨ ਵੀ ਕਰ ਦਿੱਤਾ। ਸੋ ਇੱਦਾਂ ਕਿੰਨੇ ਇੱਦਾਂ ਆਪਸ਼ਨਸ ਹੁੰਦੇ ਨਾ ਐਕਸਪਲੇਨ ਕਰਨ ਨੂੰ। ਅਤੇ ਦੂਸਰਾ ਕੁਐਸਚਨ ਹੋਰ ਕੁਛ ਹੈਗਾ ਭੈਣ ਜੀ? ਹੋਰ ਕੋਈ ਸਵਾਲ ਸੀਗਾ ਤੁਹਾਡਾ ਕਿ ਠੀਕ ਹੋ, ਯੂ ਹੈਪੀ? ਕ੍ਰਮਲ ਦਾ ਬੇਟੀ ਨੇ ਦੱਸਿਆ ਸੀ ਕਿ ਮੈਂ ਕ੍ਰੈਨਫੀਲਡ 6 ਮਹੀਨੇ ਦੀ ਟ੍ਰੇਨਿੰਗ ਕੀਤੀ। 6 ਮਹੀਨੇ ਤੋਂ ਬਾਅਦ ਜਦੋਂ ਟ੍ਰੇਨਿੰਗ ਤੋਂ ਬਾਅਦ ਬੱਚਿਆਂ ਨੂੰ ਚੋਇਸ ਮਿਲਦੀ ਹੈ ਕਿੱਥੇ ਉਹਨਾਂ ਨੇ ਜਾਣਾ ਹੈਗਾ, ਕਿਹੜੀ ਜਗ੍ਹਾ ਤੇ ਜਾਣਾ ਹੈਗਾ, ਮਤਲਬ ਕਿ ਲਾਈਕ ਯੂ ਨੋ ਇਫ ਦੇ ਆਰ ਇਨ ਲੰਡਨ ਦੈਨ ਡੂ ਦੇ ਗੈਟ ਦ ਚੋਇਸ ਟੂ do the work in London, or do they have to or does RAF themselves they allocate people? So it depends on your job, but I suppose if you want to further your career, you'll be prepared to take the postings in various different locations, but you are granted a certain amount of flexibility. There are conversations you can have with your career manager as to actually potentially I'd like to be posted in the south of England, here, there. But yeah, we are obviously restricted to the RAF bases, of which there are loads all up and down the country. You have ones up in Scotland, near Basingstoke here, you know, Wales. So yeah, that's definitely something you can do. But yeah, it's up to the individual, I suppose, what they want and what they want out of the career. Thank you Paji, I hope you're happy with the answers. Please watch ਕਰਦੇ ਰਹੋ, ਬੜਾ ਅੱਛਾ ਲੱਗਦਾ। ਪਰ ਮੈਂ ਚਾਹਾਂਗਾ ਤੁਸੀਂ ਬੜੇ ਇੰਟਰਸਟ ਨਾਲ ਸਵਾਲ ਪੁੱਛਿਆ। ਅਗਰ ਤੁਹਾਡੇ ਬੱਚੇ ਘਰ 'ਚ ਹੈਗੇ, ਤੁਸੀਂ ਉਹਨਾਂ ਨੂੰ ਇਨਕਰੇਜ ਕਰੋ।
ਕੰਟੈਕਟ ਕਰਿਓ ਸਾਨੂੰ, ਅਸੀਂ ਤੁਹਾਨੂੰ 1-to-1 ਕਨਵਰਸੇਸ਼ਨ ਕਰਾ ਕੇ ਸਮਝਾ ਸਕਦੇ ਹਾਂ ਲੜਕੀ ਨਾਲ ਜਾਂ ਭਾਜੀ ਦੇ ਨਾਲ ਕੀ ਪ੍ਰੋਸੀਜਰ ਹੁੰਦਾ, ਕਿੱਦਾਂ ਕਰ ਸਕਦੇ ਆ, ਕਿਹੜੀ ਚੋਇਸ ਹੁੰਦੀ ਹੈ ਕਿ ਤੁਹਾਨੂੰ ਬਾਹਰ ਜਾਣਾ ਪਏਗਾ। ਥੋੜ੍ਹਾ ਜਿਹਾ ਜਿਹੜਾ ਅਸੀਂ ਬੱਚਿਆਂ ਨੂੰ ਬੇਹੱਦ ਪਿਆਰ ਕਰਦੇ ਨਾ, ਉਹ ਥੋੜ੍ਹਾ ਘੱਟ ਕੇ ਉਹਨਾਂ ਨੂੰ ਲੂਜ਼ ਕਰੋ, ਲੈਟ them go out and be something very important। ਸਟ੍ਰਿੰਗ ਖੁੱਲ੍ਹਾ ਕਰਨਾ ਪਏਗਾ, ਥੋੜ੍ਹੀ ਫਰੀडम, ਸਪੈਸ਼ਲੀ ਜੇ ਲੜਕੇ ਦੀ ਗੱਲ ਹੈਗੀ ਆ, ਯੂ ਹੈਵ ਟੂ ਬੀ ਵੈਰੀ ਸਟਰੋਂਗ ਐਂਡ ਬੀ ਵੈਰੀ ਪੋਜ਼ੀਟਿਵ, ਬਿਕੋਜ਼ ਬੱਚੇ 'ਤੇ ਟਰਸਟ ਹੋਣਾ ਚਾਹੀਦਾ। ਬੇਸ਼ੱਕ ਤੁਹਾਡੇ ਘਰ ਹੈਗਾ, ਉਹ ਤਾਂ ਵੀ ਤੁਹਾਡੇ ਪਾਸ ਝੂਠ ਬੋਲ ਸਕਦਾ ਹੈ। ਅਗਰ ਕੋਈ ਬੱਚਾ ਚੰਗਾ ਬਾਹਰ ਰਹਿ ਕੇ ਵੀ ਉਹ ਚੰਗਾ ਰਹਿ ਸਕਦਾ ਹੈ। ਸੋ ਇਟਸ ਇੰਪੋਰਟੈਂਟ ਤੁਸੀਂ ਥੋੜ੍ਹਾ ਬਹੁਤ ਉਹਨਾਂ ਨੂੰ ਟਰਸਟ ਕਰੋ, ਗਿਵ ਦਮ ਸਾਈਨ ਟੂ ਬਰੀਥ, ਕੁਛ ਆਪਣਾ ਕਰ ਸਕਣ। ਅਤੇ ਮੈਨੂੰ ਲੱਗਦਾ ਆਪਾਂ ਥੋੜ੍ਹੀ ਬਹੁਤੀ ਪਿਕਚਰ ਵੀ ਦੇਖਦੇ ਉਹਦੇ ਬਾਰੇ ਗੱਲ ਕਰਦੇ ਹਾਂ। ਤੁਹਾਡੇ ਜਿਹੜੇ ਪੁਰਾਣੇ ਸੀਗੇ, ਮੈਂ ਸੁਖਦੇਵ ਨੇ ਅਤੇ ਆਪਾਂ ਕਹਿੰਦੇ ਥੋੜ੍ਹਾ ਮੈਨੂੰ ਲੱਗਦਾ ਕਾਲ ਆ ਰਿਹਾ, ਉਹਦੇ ਫੇਰ ਕਰਕੇ ਗੱਲ ਕਰ ਲੈਂਦੇ ਹਾਂ। ਹੁਣ ਜਿਹੜੀ ਆਪਣੀ ਜਿਹੜਾ ਹੁਣ ਆਪਣੀ ਕਾਫੀ ਬੰਦੇ ਹੈਗੇ, ਤੁਸੀਂ ਦੱਸਿਆ ਉਹਨੂੰ ਦਸਤਾਰ ਦੇ ਉੱਪਰ ਬੈਜ ਨਹੀਂ ਸੀ ਲਾਉਣਾ ਹੁੰਦਾ, ਦਿਸ ਅ ਹੈਲਪ ਆਊਟ ਦੇਅਰ ਨਾਓ। ਨਹੀਂ, ਹੈਲਪ ਹੈਗੀ ਹੈ, ਕਿਉਂਕਿ ਹੁਣ ਜਿੱਦਾਂ ਸਾਡਾ ਡਿਫੈਂਸ ਸੀਕ ਨੈਟਵਰਕ ਹੈਗਾ, ਅਤੇ ਉਹ ਇੱਦਾਂ ਅਸੀਂ ਸੈਟਅਪ ਕੀਤਾ ਪਈ, ਜਿੱਦਾਂ ਤੁਸੀਂ ਜਿੱਦਾਂ ਮਿਲੇ ਹੋਏ ਆਪਾਂ ਸਾਡੇ 'ਚ ਜਿੱਦਾਂ ਦਵਿੰਦਰ ਹੈ ਨਾ, ਅਤੇ ਸਾਡੀ ਏਅਰਫੋਰਸ ਦਾ ਵੀ ਗਰੁੱਪ ਅਸੀਂ ਬਣਾਇਆ ਆ, ਜਿੱਦਾਂ ਉਹ ਸਟਿਲ ਪਾਰਟ ਆਫ ਦਾ ਡਿਫੈਂਸ ਸੀਕ ਨੈਟਵਰਕ, ਪਰ ਅਸੀਂ ਜਿੱਦਾਂ ਏਅਰਫੋਰਸ ਵਾਲੇ, ਕਿਉਂਕਿ ਸਾਡੇ ਜਿੱਦਾਂ ਵੇ ਆਫ ਵਰਕਿੰਗ ਥੋੜ੍ਹਾ ਜਿਹਾ ਅਲੱਗ ਹੈਗਾ, ਤਾਂ ਉਹ ਫਿਰ ਜਿੱਦਾਂ ਨਾ ਅਸੀਂ ਜਿੱਦਾਂ ਇੱਕ ਦੂਜੇ ਨੂੰ ਐਡਵਾਈਸ ਦੇ ਸਕਦੇ ਹਾਂ, ਗੱਲ ਗੁੱਲ ਕਰ ਸਕਦੇ। ਕਿੰਨੀ ਵਾਰ ਇੱਦਾਂ ਹੁੰਦਾ ਪਤਾ ਨਹੀਂ ਹੁੰਦਾ ਪਈ ਅੱਡੇ 'ਤੇ ਨਾ ਹੋਰ ਵੀ ਆਪਣੇ ਬੰਦੇ ਹੈਗੇ ਆ, ਮੁੰਡੇ ਹੈਗੇ ਜਾਂ ਕੁੜੀਆਂ ਹੈਗੀਆਂ, ਪਰ ਐਟਲੀਸਟ ਥਰੂ ਦਾ ਨੈਟਵਰਕ ਪਤਾ ਪਈ ਹੁੰਦਾ ਸੀ 3-4 ਜਣੇ ਹੈਗੇ, ਤੁਸੀਂ ਕਹਿੰਦਾ ਗੈਟ ਟੂਗੈਦਰ ਇਫ ਯੂ ਨੀਡ ਟੂ, ਹੈ ਨਾ। ਕਾਲ ਲੈ ਲਈ। ਹੈਲੋ ਜੀ, ਸਤਿ ਸ਼੍ਰੀ ਅਕਾਲ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਭਾਜੀ ਸਵਾਗਤ ਕਰਦੇ ਹਾਂ। ਕੌਣ ਬੋਲ ਰਹੇ ਹੋ, ਕਿੱਥੋਂ ਬੋਲ ਰਹੇ ਹੋ? ਹਾਂਜੀ, ਮੈਂ ਜਸਵੀਰ ਬੋਲ ਰਿਹਾ ਆਪਣੇ ਸਾਊਥ ਤੋਂ। ਬਹੁਤ ਸਵਾਗਤ। ਕੀ ਕਹਿਣਾ ਚਾਹੁੰਦੇ ਹੋ ਭਾਜੀ? ਜੀ, ਪਹਿਲਾਂ ਤਾਂ ਆਪਣੇ ਗੈਸਟ ਨਾਲ ਸਭ ਨੂੰ ਸਤਿ ਸ਼੍ਰੀ ਅਕਾਲ। ਤੇ ਨਾਲ ਮੈਂ ਕਹਿਣਾ ਚਾਹੁੰਦਾ ਵੀ ਜਿਹੜਾ ਇਟਸ ਗ੍ਰੇਟ ਟੂ ਸੀ ਦੈਟ ਜਿਹੜੀ ਸਾਡੀ ਫਿਊਚਰ ਜਨਰੇਸ਼ਨ ਆ, that they are expanding their careers and also I would say also becoming role models to our youngsters today. Absolutely. And as you suggested earlier, this is a sort of route we should be going. Obviously, we're in the UK and we should be, you know, contributing, which we have done, as you said, in the past. We have, you know, obviously faced a lot of hurdles, you know, and to see youngsters like Manveet and you know, our guest Paji, like, you know, and I think it's great. And the only thing I would say is like I think Manveet mentioned earlier that she actually I think there was a road show in one of the gurdwaras or something like that. Akaal Channel is doing really well, and I think we need to promote this further for our generation, you know, present generation and future generation, to follow these laws, because life's not just about becoming doctors, GPs and lawyers, accountants, like, you know. This obviously you can do this in the RF, as the guests have said before, but it's also an opportunity to serve the nation as well, you see. Well, one thing I really appreciate to see you hit the nail. देखो गुरुद्वारे only 100 people go there, थोड़े अमाउंट ਜਾਂਦੇ, ਬਹੁਤ ਨਹੀਂ ਜਾਂਦੇ, ਬੱਚੇ ਸਪੈਸ਼ਲੀ ਪੇਰੈਂਟਸ ਇਕੱਲੇ ਜਾਂਦੇ ਨੇ। ਬੱਚਿਆਂ ਨੂੰ ਨਾ ਤੁਸੀਂ ਅਸੀਂ ਕੋਸ਼ਿਸ਼ ਅਕਾਲ ਚੈਨਲ ਤੇ ਬੇਸ਼ੱਕ ਕਰੀਦੇ ਆ, ਐਜੂਕੇਸ਼ਨਲ ਇਨਫੋਰਮੇਟਿਵ ਸ਼ੋਅ ਲੈ ਕੇ ਆਈਏ, ਤਰ੍ਹਾਂ ਤਰ੍ਹਾਂ ਦੇ ਬਜ਼ੁਰਗਾਂ ਲਈ ਸ਼ੋਅ ਹੁੰਦੇ ਨੇ, ਸੁਬਾਹ ਪਾਠ, ਦੁਪਹਿਰੇ ਪਾਠ, ਸ਼ਾਮ ਨੂੰ ਪਾਠ, ਈਵਨਿੰਗ ਟਾਈਮ ਦੇ ਉੱਪਰ ਐਜੂਕੇਸ਼ਨਲ ਪ੍ਰੋਗਰਾਮ ਹੁੰਦੇ ਨੇ। ਮੇਰੇ ਸ਼ੋਅ ਹਾਪਸ 9 ਮੰਡੇ ਰਾਤੀ ਮੈਂ ਇੰਟੈਲੈਕਚੁਅਲ ਗੈਸਟ ਲੈ ਕੇ ਆਉਣਾ, ਸਿਰਫ ਯੰਗਸਟਰਾਂ ਨੂੰ ਮੈਂ ਇਨਕਰੇਜ ਕਰਨਾ ਚਾਹੁੰਦਾ ਕਿ ਪਲੀਜ਼ ਅਸੀਂ ਇਸ ਮੁਲਕ ਨੂੰ ਆਪਣਾ ਮੁਲਕ ਸਮਝੋ, ਔਰ ਆਪਣੇ ਪੋਲੀਟਿਕਸ ਵਿੱਚ ਅਤੇ ਬ੍ਰਿਟਿਸ਼ ਫੋਰਸ ਦੇ ਵਿੱਚ ਤੁਸੀਂ ਨਾ ਸਾਡੀ ਬਹੁਤ ਕਮੀ ਹੈ, ਅਤੇ ਤੁਸੀਂ ਇਹਦੇ ਬਾਰੇ ਕੀ ਚਾਹੁੰਦੇ ਕਿ ਉਹ ਕਮੀ ਕਿਉਂ ਸਾਡੇ 'ਚ? I think ਕਮੀ ਇੱਦਾਂ ਹੀ ਆ, ਬਿਕਾਜ਼ ਜਿਹੜੇ ਹੁਣ ਸਾਡੇ ਫਰਸਟ ਜਨਰੇਸ਼ਨ ਸੀ, they just wanted to get a roof over their head, basically ਬੱਚਿਆਂ ਨੂੰ establish ਕੀਤਾ। ਹੁਣ ਬੱਚੇ ਥੋੜੇ establish ਹੋ ਗਏ, ਹੁਣ it's up to them now to explore and aspire other kids as well, basically. So they got this great opportunity to take, how can I put it, take the lead, basically, you know. Absolutely. Paji, thank you so much. And you guys doing a great job, and proud of both the guests and yourself as well. क्या बात है, really nice of you calling in. I really appreciate that. Paji, इसी तरह तुझे support करो, feedback दिया करो. This is how I will know. मैं नीचे बैठा टोल बजाई जाऊँगा कि बड़ा अच्छा काम करता, but you need to tell me whether we doing a good job. Thank you जी, थोड़े कॉल करो तो बहुत मेहरबानी। ते सुखदेव ने मैं कहूँगा ज़रा पिक्चर दिखा दो तो इसी। Paji, this is when you were a young man. ਹਾਂਜੀ, You still are a young man. कितने साल ना? 17.5 ਸਾਲਾਂ ਦਾ ਸੀ, February 1977। Paji, what a scene यार, memory है ना? ਹਾਂਜੀ। And again, there's a young man there. ਹਾਂਜੀ, ਉਹ ਇਹ ਸੀਗੀ ਅਬਾਊਟ April, ਜਦੋਂ ਮੇਰੀ ਗ੍ਰੈਜੂਏਸ਼ਨ ਹੋਈ ਆ। ਸਾਡੀ ਗ੍ਰੈਜੂਏਸ਼ਨ ਪਰੇਡ ਹੁੰਦੀ ਹੈ ਨਾ, ਜਦੋਂ ਉਹ ਬੇਸਿਕ ਟ੍ਰੇਨਿੰਗ। Paji, what a memory. ਤੁਸੀਂ young होते हैं। ਹਾਂਜੀ। It's such a beautiful, really, really nice.
This one? ਤੇ ਇਹ ਹੈਗੀ ਆ ਹੁਣ ਸਾਡੀ ਜਿਹੜੀ ਕਿਉਂਕਿ ਮੈਂ ਪਾਰਟ ਆਫ ਦ ਸਪੈਸ਼ਲਿਸਟ ਇੰਗੇਜਮੈਂਟ ਟੀਮ ਹੈ ਨਾ 에ਅਰਫੋਰਸ ਦੀ ਗੋਇੰਗ ਆਊਟ ਪ੍ਰੋਮੋਟਿੰਗ ਸੋ ਜਿਹਦਾ 3 ਜਣੇ ਸੀ ਮੇਰੀ ਟੀਮ ਤੇ ਇੱਕ ਹੈਗਾ ਮੁਸਲਮਾਨ ਤੇ ਇੱਕ ਹਿੰਦੂ ਤੇ ਮੈਂ ਹੈਗਾ ਸਿੱਖ ਕਿਆ ਬਾਤ ਹੈ, ਤੇ very nice. ਆਪਣੇ ਕਾਲੇ ਵੀ ਹੈਗੇ ਨੇ ਅਫਰੀਕਾ ਤੋਂ ਕੈਰੀਬੀਅਨ ਤੋਂ ਗੋਰੇ ਵੀ ਹੈਗੇ ਟੀਮ ਦੇ ਵਿੱਚ ਤੇ ਅਸੀਂ ਪ੍ਰੋਮੋਸ਼ਨ ਕਰ ਰਹੇ ਹਾਂ ਬੜੇ ਤੁਸੀਂ ਭਾਜੀ ਬੈਚ ਲਾਏ ਬੜੇ ਜ਼ਬਰਦਸਤ ਤੁਸੀਂ ਇਹ ਹੈਗੇ ਜਿਹੜੇ ਮੈਡਲਸ ਕਿਉਂਕਿ ਹੁਣ ਇੰਨੇ ਸਾਲ ਹੋ ਗਏ ਸਰਵਿਸ ਕਰਦੇ ਨੂੰ ਹੁਣ ਤੇ ਮੈਡਲ ਤਾਂ ਥੋੜੇ ਜਿਹੇ ਮਿਲਨੇ ਵੀ ਹੈਗੇ ਆ ਆਈ ਸਪੋਜ਼ ਅਰਨ ਕਰਨੇ ਪੈਂਦੇ ਆ ਬਲਬੀਰ ਭਾਜੀ this is the idea honestly ਤੁਸੀਂ ਕਿੰਨਾ ਕੁਝ ਅਚੀਵ ਕੀਤਾ ਹੋਇਆ maybe few friends and family know about you ਹਾਂਜੀ ਪਰ ਮੈਂ ਤੁਹਾਨੂੰ ਸਾਲ ਡੇਢ ਸਾਲ ਹੋ ਗਿਆ ਇੱਕ ਦਫਾ ਤੁਸੀਂ ਪਹਿਲਾਂ ਆਏ ਸੀਗੇ ਹਾਂਜੀ ਪਰ ਮੇਬੀ ਅਸੀਂ ਇਹਨੇ ਡਿਟੇਲ ਚ ਨਹੀਂ ਗੱਲ ਕੀਤੀ ਜੋ ਅੱਜ ਹੋ ਰਹੀ ਹੈ ਹੁਣ ਤੁਹਾਡੀ ਦੁਨੀਆ ਚ ਰੈਕਗਨਾਈਜੇਸ਼ਨ ਹੋ ਗਈ ਕਿ ਇੱਕ ਸਾਡਾ ਸਰਦਾਰ ਹਾਂਜੀ ਇੰਨੇ ਮੈਡਲ ਲਾ ਕੇ ਤੁਸੀਂ ਇੰਗਲੈਂਡ ਚ ਆਪਣਾ ਪੋਜੀਸ਼ਨ ਬਣਾਈ ਹੋਈ ਹੈ ਆਪਾਂ ਤੁਹਾਡੀ ਦੇਖਦੇ ਫੋਟੋ ਥੋੜੇ ਲੱਚੀ ਓ ਮਾਈ ਗॉड ਲੁੱਕ ਐਟ ਦੈਟ ਸੋ ਸਮਾਰਟ So this is my graduation. graduation ਹੈ Yeah, so my initial officer training graduation. Yeah, and this is with me. So yeah, we do have some females in the Air Force. Yeah, and it's nice. I mean, I've made friends for life and still speak to all of those girls all the time. So it's not that's good. ਤੇ ਤੁਸੀਂ ਹੋਰ ਐਡਵੈਂਚਰਸ ਵੀ ਬਹੁਤ ਕਰਦੇ ਰਹੇ ਹੋ ਇਨ ਦ ਆਰਮੀ ਦੇ ਵਿੱਚ ਆ ਕੇ ਇਨ ਦ ਪਾਰਟ ਆਫ ਜੌਬ ਔਰ ਦਿਸ ਇਜ਼ ਸਮਥਿੰਗ ਯੂ ਵਾਂਟਡ ਟੂ ਡੂ ਇਟ So yeah, this like this one here Yes, this is something that we did during training, but yeah, it's something that I'm very much interested in, and that's something that the RAF can provide. So alongside your job, you can get paid for a week to go and do mountaineering and go caving, and all the whilst you're still on a full pay. In fact, So it's that's- encouraged. Yeah, exactly. And So- it's encouraged that everybody takes part in some sort of sport and adventure training. ਇੱਕ ਮੇਰੀ ਸਾਰਿਆਂ ਨੂੰ ਸਪੈਸ਼ਲ ਪਿਕਚਰ ਹੈਗੀ ਹੈ ਮੈਂ ਉਹਦੇ ਬਾਰੇ ਨਾ ਜਿੰਨਾ ਵੀ ਢੋਲ ਵਜਾਵਾਂਗਾ ਥੋੜਾ ਹੈ ਤੁਸੀਂ ਇੱਕ ਗਰੁੱਪ ਦੀ ਫੋਟੋ ਦੇਖਦੇ ਹੋ ਦੇਖੋ ਗੋਰਿਆਂ ਦੇ ਵਿੱਚ ਇੱਕ ਸਰਦਾਰ 1.25 ਲੱਖ ਯੂ نو ਹਾਊ ਪ੍ਰਾਊਡ ਮੂਮੈਂਟ ਦੈਟ ਇਜ਼ ਭਾਜੀ ਸਾਰੇ ਸਿੱਖ ਕਮਿਊਨਿਟੀ ਲਈ ਦੇਖ ਕੇ ਜਦੋਂ ਬੰਦਾ ਜਦੋਂ ਤੁਸੀਂ ਫੋਟੋ ਦੇਖਦੇ ਨਾ ਪਹਿਲਾਂ ਨਿਗਾਹ ਉਹਦੇ ਉੱਪਰ ਜਾਂਦੀ ਹੈ ਹਾਂਜੀ ਦਸਤਾਰ ਦੇ ਹੁਣ ਉੱਪਰ ਇਹਦੀ ਸਟੋਰੀ ਤੁਹਾਨੂੰ ਦੱਸਦਾ ਜਦੋਂ ਮੇਰੀ ਗ੍ਰੈਜੂਏਸ਼ਨ ਹੋਈ ਨਾ ਉਸ ਵੇਲੇ ਗੱਡੀਆਂ ਗੁੱਡੀਆਂ ਹੁੰਦੀਆਂ ਨਹੀਂ ਸੀਗੀਆਂ ਬੈਕ ਇਨ 77 ਤਾਂ ਮੇਰੇ ਗ੍ਰੈਜੂਏਸ਼ਨ ਦੇ ਕੋਈ ਨਹੀਂ ਆਇਆ ਪਰ ਆ ਫੋਟੋ ਦੇਖ ਕੇ ਨਾ ਸਾਰਿਆਂ ਨੂੰ ਪਤਾ ਸੀ ਮੈਂ ਕੌਣ ਆ ਕਿਉਂਕਿ ਇਹ ਫੋਟੋ ਨੇ ਜਦੋਂ 2 ਵੀਕ ਪਹਿਲਾਂ ਖਿੱਚ ਕੇ ਨਾ ਸਾਰੇ ਜਣੇ ਘਰ ਲੈ ਗਏ ਸੀਗੇ ਅੱਛਾ ਤੇ ਉਸ ਦਿਨ ਜਿੱਦਣ ਸਾਡੀ ਗ੍ਰੈਜੂਏਸ਼ਨ ਹੋਈ ਨਾ ਸਾਰੇ ਆਏ ਸਾਰਿਆਂ ਦੇ ਮਾਪੇ ਆਏ ਜਿਹੜੇ ਉੱਥੇ ਪਹੁੰਚ ਸਕਦੇ ਸੀਗੇ ਤੇ ਕਹਿੰਦੇ ਅੱਛਾ ਤੂੰ ਆ ਬਾਲੀ ਕਿ ਉਹ ਫੋਟੋ ਜਦੋਂ ਘਰ ਲੈ ਕੇ ਗਏ ਨਾ ਬੱਚੇ ਸਾਰਿਆਂ ਨੇ ਕਿਹਾ ਇਹ ਕੌਣ ਆ ਉਹਨਾਂ ਨੇ ਇਹ ਨਹੀਂ ਦੇਖਿਆ ਵੀ ਮੇਰਾ ਮੁੰਡਾ ਕਿੱਥੇ ਆ ਉਹ ਸਾਰਿਆਂ ਨੇ ਇਹ ਦੇਖ ਕੇ ਕਹਿੰਦਾ ਇਹ ਕੌਣ ਮੁੰਡਾ ਐਗਜ਼ੈਕਟਲੀ ਤੇ ਇਹ ਵੀ ਦੇਖੋ ਕੋਈ ਗੁਰੂ ਦੀ ਖੇਲ ਆ ਭਾਜੀ ਬਹੁਤ ਮੈਂ ਤੇ ਪਰਸਨਲੀ ਆਈ ਐਮ ਸੋ ਆਨਰਡ ਜਦੋਂ ਮੈਂ ਆਪਣੀ ਕਮਿਊਨਿਟੀ ਦੇਖਦਾ ਕਿਸੇ ਵੀ ਉਮਰ ਦਾ ਹੋਵੇ ਲੜਕਾ ਹੋਵੇ ਲੜਕੀ ਹੋਵੇ ਨਾ ਦੇ ਸੀ ਦਮ ਇਨ ਦੀ ਫੋਰਸਿਸ ਦੇ ਵਿੱਚ ਆਈ ਰੀਅਲੀ ਸਲੂਟ ਦਮ ਓਨੈਸਟਲੀ ਕਹਿੰਦਾ ਬਿਕੋਜ਼ ਅਸੀਂ ਸਾਨੂੰ ਆਲਮੋਸਟ ਨਾ ਹੁਣ ਇੱਥੇ 100 ਇਅਰਸ ਹੋ ਗਏ ਆਪਾਂ ਨੂੰ ਆਇਆ ਨੂੰ 4th 5th ਜਨਰੇਸ਼ਨ ਹੈਗੀ ਆ ਅਸੀਂ ਇੰਗਲੈਂਡ ਚ ਹਾਲ ਵੀ ਬੜੇ ਸਲੋ ਆ ਬਹੁਤ ਪਿੱਛੇ ਆ ਲਈ ਦੈਨ ਅਗਰ ਤੁਸੀਂ ਕੈਨੇਡਾ ਦੇ ਨਾਲ ਕੰਪੇਅਰ ਕਰੋ ਨਾਓ ਬਿਫੋਰ ਵੀ ਰਨ ਆਊਟ ਆਫ ਟਾਈਮ ਮੈਂ ਆਮ ਗੋਇੰ ਟੂ ਪੁੱਟ ਮਨਵੀਤ ਅੰਡਰ ਦ pressure in a way ਹੈਗਾ she's here to represent ਆਪਣੀ flying officer ਹੈਗੀ ਹੈ and ਬੜਾ ਜ਼ਬਰਦਸਤ job ਕਰਦੀ ਹੈ young ਲੜਕੀ such a proud moment for the family and for the relatives and for the community honestly ਮੈਂ ਆਪਣੇ I put my hand on my heart ਕੇ say we feel so proud ਆਪਣੇ ਸਿੱਖਾਂ ਦੀ ਕੁੜੀ ਇੱਥੇ ਪਹੁੰਚੀ ਹੋਈ ਹੈ ਮੈਂ ਚਾਹਾਂਗਾ ਕਿ ਤੁਸੀਂ look at the camera say some words ਕਿ ਕੋਈ ਲੜਕੀ ਘਰ ਬੈਠੀ ਨਾ start calling and say कि मैं वो join करना मैं किधर करा give some strongest word what can you give what advice can you give So I think probably the word that's been used most today in the show has been opportunity. So that's the word I'd use to sum up the RAF. And I'd encourage everyone at home to go out and actually see what opportunities there are there for you in the RAF and what you can achieve. Try not to listen to what all people might think and what people might do. You just need one person in your corner to fight for you and to stand up and say, yeah, actually, I know her and she's doing well. So yeah, I think, yeah, hopefully people will see this and see me and be encouraged to go into their local recruitment offices and hopefully join. but then you know with the flying officer they can choose any position within the Air Force they which don't have to fly you know No, so I'm an engineer, so I'm a ground-based engineer. Ground-based engineer. Yeah, exactly. So yeah, we have pilots, we have lawyers, dentists, doctors, chefs, admin officers, logistics officers. You know, we reach all four corners, I'd say. Manveet mera na bachpan to na I got 2 passions cars and civil aviation planes वगैरह
I am just crazy about these two. And मैं तुमने पूछा you're a ground engineer now, but थोड़े mind जो है कि is there possibility you can be a pilot now? Can you shift and change now, or you can't? So I think before in my recruitment, yeah, potentially, but I'd always had my aspiration that I wanted to. That's what you wanted to do. Yeah, I wanted to be an engineer. So, but as a recruiter, I can tell you that she has the opportunity if she wants to. She can make a jump and go for flying. She can. She can do. She can apply for pilot. Yeah. On your father de behalf te, honestly, I'm very unique respect again because साडी लड़की है. I would recommend you to do that. Flying is something out of this world, honestly. But if you're happy on the ground engineer, of course, this is your choice. But then I like to see our girls with a cap and flying the airplanes. Really nice. Yeah, absolutely. Yeah, I think it's important to see the value in all jobs. Absolutely, like the value that the logisticians bring and the value of like the chefs behind the scenes and the admin officers. Like at the end of the day, they all ensure that the aircraft gets up in the air and it does that mission. So yeah, it really is a whole team effort, I'd say, and that's the good thing about it. Like you join up for this lifestyle and for this team camaraderie, and you all have the same goal in common. Before I ask you कि तुसी की advice दे सकते हो? About a year ago there was news from India, Air India the one flight they operated, starting from the dispatcher, from the ground staff, engineering to the cabin crew to the pilot, it was all women. 100% it was run by the ladies. It's so proud moment. And you know, oh my God, shall I go in the plane? With due respect, of course. But then, jede aadmi kam karde, as ladies they equally kam karde. They're all equal professionals. Equal professionals, yes, definitely. They have the same training and they can all do the job equally. But you तुसी की advice दोगे? Please look at the camera, take your time. मेरी advice है ये, मैं English कहूँगा, have the aspirations and the goal and then go for it. And do think about what you want to do because there's so many opportunities out there. And don't think just because you don't see people doing that kind of job. So for example, Sikhs in the Air Force, just because you don't normally see us every day, don't think that we're not there. There are Sikhs doing jobs in all kinds of fields. We just need more of them so that it becomes normal. So my top tip is have the aspiration, have the goals and go for it and go and get them. Fantastic. And if you need any more information, go to our website, just type Google RAF careers and all the information's there. But जी sorry अपना थोड़ा सा सवाल पूछ लेता सीगा मनवीत नू जसपाल सिंह दा क्वेश्चन सीगा कि ट्रेनिंग दा she answered that कि you are sort of bound for the training ਤੁਸੀਂ ਕਰਕੇ ਘਰ ਜਾ ਸਕਦੇ ਹੋ ਆਰਮੀ ਚ ਕਈ ਖੁੱਲ ਕੇ ਗੱਲ ਕਰਾਂਗੇ ਸੋਚਿਆ ਜਾਂਦਾ ਕਿ ਬਿਕੋਜ਼ ਆਰਮੀ ਚ ਹੁੰਦੇ ਨੇ they enjoy life as well at the same time ਥੋੜੇ ਜਿਹੜੇ ਬੈਠਦੇ ਹੋ ਤੁਸੀਂ ਡਰਿੰਕ ਵਗੈਰਾ ਪੀਂਦੇ ਹੋ ਸਾਰਾ ਕੁਝ ਕਰਦੇ ਹੋ ਬਟ ਦਿਸ ਯੂ ਡੋਨਟ ਹੈਵ ਟੂ ਤੇ ਇੰਡੀਵਿਜੂਅਲ ਚੋਇਸ ਹੋਗੀ ਨਾ ਇਟਸ ਐਨ ਇੰਡੀਵਿਜੂਅਲ ਚੋਇਸ ਹਾਂਜੀ ਨੇ ਅੱਗੇ ਹੁੰਦਾ ਸੀ ਪਹਿਲਾਂ ਜਿਹਦਾ 40 ਸਾਲ ਪਹਿਲਾਂ ਜਦੋਂ ਮੈਂ ਭਰਤੀ ਹੋਇਆ ਦੇयर ਵਾਸ ਅ ਬਿਗ ਡਰਿੰਕਿੰਗ ਕਲਚਰ ਹੁਣ ਉਹ ਬਹੁਤ ਘਟਿਆ ਹੁਣ ਅੱਜ ਕੱਲ ਜਿਹੜੇ ਯੰਗਸਟਰਸ ਵੀ ਆ ਉਹਨਾਂ ਦੇ ਚੋਇਸਿਸ ਡਿਫਰੈਂਟ ਹੈਗੇ ਨੇ ਤਾਂ ਮੈਂ ਇਹ ਕਹਾਂਗਾ ਇਸ ਸਾਰੇ ਇੰਡੀਵਿਜੂਅਲ ਅਸੀਂ ਸਾਰਿਆਂ ਦੀ ਆਪਣੀ ਆਪਣੀ ਚੋਇਸ ਹੁੰਦੀ ਆ ਪਰ ਉੱਦਾਂ ਜਿਹੜੇ ਜ਼ਿਆਦਾ ਪੀਂਦੇ ਆ ਉਹ ਇਟਸ ਨਾਟ ਇਨਕਰੇਜਡ ਤਾਂ ਕਿੰਨੀ ਵਾਰੀ ਹੁਣ ਜਿੱਦਾਂ ਮੈਂ ਵੀ ਆ ਹੈ ਨਾ ਮੈਂ ਪਾਰਟੀਆਂ ਪੁੱਟੀਆਂ 'ਤੇ ਜਾਂਦਾ ਜਿੱਦਾਂ ਸਾਡੇ ਗਰੁੱਪ ਟੀਮ ਜਾਂਦੀ ਹੈ ਕਿਤੇ ਰੋਟੀ ਖਾਣ ਜਾਂ ਕੋਈ ਕਿੰਨਾ ਕੁਛ ਹੁੰਦਾ ਮੈਂ ਜਾਂਦਾ ਪਰ ਮੈਂ ਸ਼ਰਾਬ ਨਹੀਂ ਪੀਂਦਾ I can still go and enjoy I don't have to drink ਹੈ ਨਾ ਅਤੇ ਸਾਡਾ ਇੱਦਾਂ ਵੀ ਹੁੰਦਾ ਇੱਕ ਦੋ ਜਣੇ ਜਿੱਦਾਂ ਕਿਤੇ ਵੀ ਅਸੀਂ ਗਰੁੱਪ ਜਦੋਂ ਜਾਂਦਾ ਨਾ ਇੱਕ ਦੋ ਜਣੇ ਸੋਬਰ ਹੁੰਦੇ ਹਰ ਵੇਲੇ ਟੀਮ ਦਾ ਖਿਆਲ ਰੱਖਣ ਨੂੰ ਸੋ ਅਸੀਂ ਉਹੀ ਕਰ ਲੈਂਦੇ ਅਸੀਂ ਕਹਿੰਦੇ ਹਾਂ ਰਾਈਟ I'll be doing that duty ਹੈ ਨਾ ਭਾਜੀ ਇੱਕ ਮੈਨੂੰ ਹੋਰ ਬੜਾ ਫੀਲ ਹੁੰਦਾ ਤੁਸੀਂ World War I World War II ਦੇਖੋ ਹਾਂਜੀ ਕਿੰਨੇ ਸਾਡੇ ਲੋਕ ਸਾਡੀ ਤਾਦਾਦ ਜਾਸਤੀ ਸੀਗੀ ਕੰਸੀਡਰਿੰਗ ਦੀ ਅਦਰ ਕਮਿਊਨਿਟੀ ਜਿਹੜੀ ਸੀਗੀ ਕਿੰਨੇ ਮਰੇ ਸੀ ਕਿੰਨੇ ਸ਼ਹੀਦ ਹੋਏ ਸੀਗੇ ਉਹ ਨੰਬਰ ਹੁਣ ਕਿੰਨਾ ਥੱਲੇ ਹੋ ਗਿਆ ਵਾਟਸ ਦ ਰੀਜ਼ਨ ਆਈ ਥਿੰਕ ਉਹ ਇੱਦਾਂ ਸੀ ਨਾ ਹੁਣ ਜਿੱਦਾਂ ਆਪਣੇ ਜਿੱਦਾਂ ਸਿੱਖੀ ਆ we're a warrior race ਜਿੱਦਾਂ ਪਰ ਇੱਦਾਂ ਹੁਣ ਜਿਹੜੇ ਆਪਣੀ ਯੰਗਸਟਰਸ ਇਸ ਮੁਲਕ ਦੇ ਵਿੱਚ ਉਹ ਪਤਾ ਨਹੀਂ ਸੋਚਦੇ ਪਈ ਹਾਰਡ ਹੋਏਗਾ ਕੰਮ ਹੈ ਨਾ ਜਾਂ we're not going to fit in ਕਿੰਨੇ ਇੱਦਾਂ ਰੀਜ਼ਨਸ ਹੈਗੇ ਨੇ ਪਰ ਹੁਣ ਅਸੀਂ ਤਾਂ ਹੀ ਕਰਕੇ ਅਸੀਂ ਹੁਣ ਟੈਲੀਵਿਜ਼ਨ 'ਤੇ ਆਏ ਹਾਂ ਤੁਹਾਨੂੰ ਦੱਸਣ ਅਕਾਲ ਚੈਨਲ 'ਤੇ ਬਿਲਕੁਲ ਹੈ ਨਾ ਅਤੇ ਕਿੰਨੀ ਵਾਰੀ ਕਿਸੇ ਨੂੰ ਜਿੱਦਾਂ ਕੁਐਸਚਨ ਹੋਵੇ ਤੁਸੀਂ ਜਿੱਦਾਂ ਕੰਟੈਕਟ ਕਰ ਸਕਦੇ ਸਾਨੂੰ ਤੁਸੀਂ ਆਨਲਾਈਨ ਜਾ ਕੇ ਇਨਕੁਆਇਰੀ ਫੋਰਮ ਉੱਥੇ ਭਰ ਕੇ ਨਾ ਪੁੱਛ ਸਕਦੇ ਪਈ ਸਮਬਡੀ ਫਰੋਮ ਆਵਰ ਟੀਮ ਹੈ ਨਾ ਕੰਟੈਕਟ ਪੇਜ ਸਾਨੂੰ ਸਵਾਲ ਹੈ
ਅਸੀਂ ਉਹ ਆਨਸਰ ਕਰਨ ਦੀ ਵੀ ਕੋਸ਼ਿਸ਼ ਰਨਿੰਗ ਆਊਟ ਆਫ ਟਾਈਮ ਮੈਂ ਫਿਰ ਹਾਂਜੀ। ਦੱਸ ਦਿੰਦਾ ਹਾਂ ਨੈਕਸਟ ਵੀਕ ਵੀ ਸਾਡੇ ਕੋਲ ਆਰਮੀ ਦੇ ਬੰਦੇ ਹੋਣਗੇ ਪਲੀਜ਼ ਮਸਟ ਟਿਊਨ ਇਨ ਅਗੇਨ ਦਿਸ ਇਜ਼ ਫॉर ਯੂ ਪੀਪਲ ਦੈਟਸ ਵਾਈ ਵੀ ਇਨਵਾਈਟ ਦਿਸ ਪੀਪਲ ਤਾਂ ਕਿ ਤੁਸੀਂ ਇਨਕਰੇਜ ਹੋਵੋ ਇੰਸਪਾਇਰ ਹੋਵੋ ਅਸੀਂ ਕਾਲ ਲੈ ਲੈਂਦੇ ਹਾਂ ਹੈਲੋ ਜੀ ਸਤਿ ਸ਼੍ਰੀ ਅਕਾਲ ਹੈਲੋ ਸਤਿ ਸ਼੍ਰੀ ਅਕਾਲ ਜੀ ਭਾਜੀ ਕੌਣ ਬੋਲਦੇ ਹੋ ਕਿੱਥੋਂ ਬੋਲ ਰਹੇ ਹੋ ਜੀ ਸਤਿ ਸ਼੍ਰੀ ਅਕਾਲ ਪਾਲ ਸਿੰਘ ਮੈਂ ਤਲਵਿੰਦਰ ਸਿੰਘ ਬੋਲ ਰਿਹਾ ਮੈਂ ਐਸਕੋਟ ਤੋਂ ਬੋਲ ਰਿਹਾ ਬਾਕਸ਼ਿਤ ਤੋਂ ਤਰਵਿੰਦਰ ਸਿੰਘ ਜੀ ਤੁਹਾਡਾ ਬਹੁਤ ਵੈਲਕਮ ਕਰਦੇ ਹੋ ਕਿ ਥੈਂਕ ਯੂ ਫॉर ਕਾਲਿੰਗ ਇਨ ਕੀ ਕਹਿਣਾ ਚਾਹੁੰਦੇ ਹੋ ਮੇਰਾ ਪਲੇਜ਼ਰ ਜਸਟ ਆਲ ਕੀਪ ਇਟ ਵੈਰੀ ਬਰੀਫ ਫਰਸਟਲੀ ਮੈਨੀ ਕੰਗ੍ਰੈਚੁਲੇਸ਼ਨਸ ਤੁਹਾਡੇ ਜਿਹੜੇ ਦੋ ਗੈਸਟ ਆਏ ਨੇ ਤੇ ਪਹਿਲਾਂ ਤਾਂ ਭਾਜੀ ਨੂੰ ਦੇਖ ਕੇ ਕੀਨੀਆ ਦੀ ਪੱਗ ਦੇਖ ਕੇ ਬਿਕਾਜ਼ ਆਮ ਫਰਮ ਨੈਰੋਬੀ ਐਸ ਵੈਲ I take it you are Malaysia as well, yeah? Kabisa. Where in the Duguango sasa, eh? Kabisa moved to Nairobi. Well, moved to Nairobi. The दूसरा very nostalgic memory. मेरी बेटियों की young lady, I forget her name. Manveet. Manveet. Just to let you know, Manveet, I'm 59 years of age. I came from Kenya in 1975, and I was the third Asian in Herschel Grammar. There you go. मैं भी Herschel Grammar पढ़ा it brings back superb memories. मैं भी RAF join करनी थी भाजी मैं ਤੁਹਾਨੂੰ ਦੱਸ ਰਿਹਾ I failed my medical. I wanted to be a pilot as well. Oh my मेरी God. eyesight weak करके ਮੈਨੂੰ medical नहीं मैं पास ਕੀਤਾ लेकिन बहुत ਵਧਾਈਆਂ ਤੁਹਾਨੂੰ ਸਾਰਿਆਂ ਨੂੰ and it's so happy to see Khalsa ਦੇ ਬੰਦੇ ਸਾਡੇ in these positions and Paul Singh fantastic job. Thank you for Before you go quickly, I'm glad to see ਇਹਨਾਂ ਨੂੰ appreciate ਕੀਤਾ as role models. ਮਨਵੀਰ ਦੀ ਬੜੀ appreciation ਕੀਤੀ ਹੈ ਜਿਹੜੇ youngsters ਆਪਾਂ ਨੂੰ watch ਕਰਦੇ ਨੇ I'd like to say something few words quickly ਕੋਈ message ਕੋਈ ਕਿੱਦਾਂ encourage ਕਰ ਸਕਦੇ ਹੋ ਇਹਨਾਂ ਨੂੰ follow it's a vast opportunity ਜਿੱਦਾਂ ਭਾਜੀ ਨੇ ਕਿਹਾ we come from a colonial African background ਬਿਲਕੁਲ and we're all very privileged ਅਤੇ ਹੁਣ ਤੇ ਸਗੋਂ ਸੌਖਾ ਹੋ ਗਿਆ ਕੰਮ 60s 70s ਦੇ ਬਹੁਤ ਮੁਸ਼ਕਿਲ ਸੀਗਾ ਕੰਮ ਤੇ ਲੇਕਿਨ nowadays there's a lot of opportunities for our people and ਅਸੀਂ ਗੁਰੂ ਗੋਬਿੰਦ ਸਿੰਘ ਜੀ ਦੇ ਅਸੀਂ ਸਿੱਖ ਹੈਗੇ ਹਾਂ ਬਿਲਕੁਲ ਤੇ ਸਾਨੂੰ ਅਸੀਂ ਤੇ ਹੈ ਹੀ ਸਾਡਾ ਖਾਲਸਾ ਪੰਥ ਸਾਡਾ ਉਹ ਤੇ we should be in the military and or in the armed forces. Okay. ਮੈਂ ਇੱਕ ਉਮੀਦ ਰੱਖਦਾ ਸੀ ਤੁਸੀਂ ਕਹੋਗੇ ਕਿ ਅਕਾਲ ਚੈਨਲ ਵਾਚ ਕਰੋ ਇੱਥੋਂ ਬੜਾ ਕੁਝ ਪਤਾ ਲੱਗਦਾ ਨਹੀਂ ਉਹ ਚਲੋ ਮੈਂ let me step back ਅਕਾਲ ਚੈਨਲ big credit goes to you Pal Singh. Thank you sir. Bringing such ਦਲਵਿੰਦਰ ਜੀ ਥੈਂਕ ਯੂ ਰੀਅਲੀ ਐਪਰੀਸ਼ੀਏਟ ਕਰਦਾ ਜਦੋਂ ਲੋਕ ਕਾਲ ਕਰਦੇ ਨਾ ਤੁਸੀਂ ਬੜਾ ਹਿੰਮਤ ਮਿਲਦੀ ਹੈ ਮੇਰੇ ਤਾਂ ਬਟਨ ਵੀ ਹੁਣ ਬੰਦ ਕੋ ਟੁੱਟਣ ਲੱਗੇ ਮੈਨੂੰ ਲੱਗਦਾ ਨਾਓ ਇਟਸ ਨਾਈਸ ਆਈ ਫੀਲ ਹੈਪੀ ਬਿਕੋਜ਼ ਮੇਰਾ ਮੋਟਿਵ ਇਹੀ ਹੈਗਾ ਕਿ ਮੈਂ ਬੱਚਿਆਂ ਨੂੰ ਲੈ ਕੇ ਆਵਾਂ ਉਹਨਾਂ ਨੂੰ ਜਿਨ੍ਹਾਂ ਦਾ ਐਕਸਪੀਰੀਅੰਸ ਉਹਨਾਂ ਲੈ ਕੇ ਆਵਾਂ ਕਿਸੇ ਨਾ ਕਿਸੇ ਤਰੀਕੇ ਨਾਲ ਕਿਸੇ ਦਿਮਾਗ 'ਚ ਗੱਲ ਪਵੇ ਤੇ ਅਸੀਂ ਸਟਾਰਟ ਵਾਕਿੰਗ ਇਨ ਦ ਰਾਈਟ ਡਾਇਰੈਕਸ਼ਨ ਥੈਂਕ ਯੂ ਜੀ ਤੁਹਾਡੇ ਕਾਲ ਕਰਨ ਦਾ ਸਤਿ ਸ਼੍ਰੀ ਅਕਾਲ ਜੀ ਥੈਂਕ ਯੂ ਸੋ somebody say from your school that's what's a small world ਇੱਕ ਚੀਜ਼ ਮੈਂ ਕਹਿੰਦਾ ਚਾਹਾਂ ਤੁਸੀਂ ਕਿਸੇ ਵੀ ਸਕੂਲ 'ਚ ਪੜ੍ਹਦੇ ਹੋ ਨਾ ਕਦੇ ਨਾ ਸੋਚੋ ਕਿ ਇਹ ਸਕੂਲ ਦੇ ਵਿੱਚੋਂ ਬੱਚਾ ਕਦੇ ਕੁਝ ਨਹੀਂ ਬਣ ਸਕਦਾ ਇਹ ਬੱਚੇ ਤੇ ਡਿਪੈਂਡ ਕਰ ਦਿੰਦਾ doesn't matter what school you come on okay ਦੂਜੇ ਸਕੂਲ ਹੁੰਦੇ ਨੇ because they go straight into the ਜਿੱਥੇ ਉਹਨਾਂ ਨੇ ਜਾਣਾ some people have to struggle in life but then nothing comes easy struggle ਦੇ ਨਾਲ achievement ਹੁੰਦੀ ਹੈ ਤੇ ਭਾਜੀ ਟਾਈਮ ਬੜੀ ਫਾਸਟ ਰਹਿੰਦਾ 3 ਮਿੰਟ ਰਹਿੰਦੇ ਨੇ ਸਿਰਫ ਹਾਂਜੀ ਤੇ ਤੁਸੀਂ you both are doing wonderful job really ਕੋਈ regret ਹੈਗਾ you feel anything at all ਕਿ you should have done this Oh no, absolutely not. I can see that. No, I can never, see that. Yeah, never. Really? Yeah. It's definitely perfect for me, and yeah, I wouldn't change a thing. I hope your parents are listening. तो मैं उन्हें force करूँगा कि flying start करे होना. नहीं, would be. I'm happy with what you're doing. To be honest, this is something very rare. अपनी Asian कुड़ियाँ engineer बनना, ground engineer. But this is fantastic job. जी पाजी तो इसकुछ क्या लगे से? नहीं मैं कहने लगा इसका but you've probably been flying already. Yeah. And You have? you can still do it as a hobby in the Air Force. We have flying clubs on bases as well. Yeah, you can do gliding. Again, yeah, vast opportunities. Go out and see what they are, what's out there. पाजी चला ना आर्मी दा ले लो, especially the RAF. ਹਾਂਜੀ World the best job ਹੈਗਾ honestly. ਤੁਸੀਂ ਜਦੋਂ ਕਿਤੇ ਫਲਾਈ ਕਰਦੇ ਹੋ ਜਾਂ ਕਿਤੇ ਤੁਸੀਂ ਜਾਣ ਵੀ ਹੈਗੇ ਹੋ ਕਿਤੇ ਵੀ ਤੁਸੀਂ ਆਪਣੇ ਪ੍ਰੈਜ਼ੈਂਟ ਕਰਦੇ ਹੋ ਆਪਣੀ RAF ਨੂੰ ਯੂਨੀਫਾਰਮ ਦੇ ਵਿੱਚ ਭਾਜੀ ਯੂ ਪੀਪਲ ਸਟੈਂਡ ਆਊਟ ਯੂਨੀਫਾਰਮ ਦੇ ਵਿੱਚ ਯੂਨੀਫਾਰਮ 'ਚ ਬੰਦਾ ਨਾ ਕਦੀ ਸੁਸਤ ਨਹੀਂ ਹੁੰਦਾ ਇਜ਼ ਆਲਵੇਜ਼ ਐਕਟਿਵ ਬਿਕੋਜ਼ ਤੁਸੀਂ ਆਪਣੀ RAF ਨੂੰ ਰਿਪਰੈਜ਼ੈਂਟ ਕਰਦੇ ਹੋ
ਇੱਕ ਉਹਨੂੰ ਕਰਦੇ ਹੋ, ਇੱਕ ਤੁਸੀਂ ਕਮਿਊਨਿਟੀ ਨੂੰ ਰਿਪਰੈਜ਼ੈਂਟ ਕਰਦੇ ਹੋ। ਯੂ ਹੈਵ ਅ ਬਿਗ ਰਿਸਪੌਂਸਿਬਿਲਿਟੀ ਔਨ ਯੂਰ ਸ਼ੋਲਡਰ। ਯੂ ਲੁੱਕ ਸਮਾਰਟ, ਯੂ ਲੁੱਕ ਇੰਟੈਲੀਜੈਂਟ, ਯੂ Thank you. ਆਲਵੇਜ਼ ਐਕਟਿਵ ਕਿ ਮੈਂ ਕੀ ਜਵਾਬ ਦੇਣਾ, ਕਿੱਦਾਂ ਕਰਨਾ। ਤੁਹਾਡੇ ਐਟੀਟਿਊਡ, ਤੁਹਾਡੇ ਬਿਹੇਵੀਅਰ 'ਚ ਵੀ ਬੜਾ ਫਰਕ ਹੋ ਜਾਂਦਾ ਹੈ, ਬਿਕੋਜ਼ ਯੂ ਟ੍ਰੀਟਡ ਐਜ਼ ਅ ਰੋਲ ਮਾਡਲ। ਹਾਂਜੀ, ਨਹੀਂ ਉਹ ਤਾਂ ਹੈਗਾ, ਕਿਉਂਕਿ ਹੁਣ ਜਿੱਦਾਂ ਨਾ ਮੈਨੂੰ ਤਾਂ ਹੀ ਉਹਨਾਂ ਨੇ ਕਿਹਾ ਸੀ ਵੀ ਤੂੰ ਲੱਗਾ ਰਹਿ ਹਲੇ, ਕਿਉਂਕਿ ਉਹਨਾਂ ਨੂੰ ਪਤਾ ਮੈਂ ਆਮ ਪੈਸ਼ਨੇਟ ਅਬਾਊਟ ਦੀ 에ਅਰ ਫੋਰਸ ਹੈ ਨਾ, ਅਤੇ ਜਿਹੜੀ ਮੈਂ ਨੌਕਰੀ ਕਰ ਰਿਹਾ ਤਾਂ ਐਸ ਕਰ ਤਾਂ ਹੀ ਉਹਨਾਂ ਨੇ ਮੈਨੂੰ ਕਿਹਾ ਭਈ ਵੀ ਵਾਂਟ ਯੂ ਟੂ ਸੈਲ ਇਟ ਫੋਰ ਅਸ ਹੈ ਨਾ, ਤਾਂ ਹੀ ਮੈਂ ਰਿਕਰੂਟਿੰਗ ਸਾਈਡ 'ਤੇ ਹੁਣ ਲੱਗਾ। ਅੱਛਾ ਭਾਜੀ, ਕੁਇਕਲੀ ਥੋੜੇ ਇੱਕ ਮਿੰਟ ਹੀ ਰਹਿੰਦਾ ਪਿਆ। ਸਮਬਡੀ ਵਾਚਿੰਗ ਐਟ ਹੋਮ, ਬੜੇ ਲੋਕ ਰਿੰਗ ਨਹੀਂ ਕਰਦੇ। ਆਈ ਡੋਂਟ ਨੋ ਵਾਈ ਹੈਜ਼ਿਟੇਸ਼ਨ ਕਿਉਂ ਆਉਂਦੀ ਹੈ, ਬਿਕੋਜ਼ ਯੂ ਨੀਡ ਟੂ ਮੂਵ ਆਊਟ ਐਂਡ ਕਮ ਆਊਟ ਆਫ ਦ ਸ਼ੈਲ। ਕਿਸੇ ਨੇ ਕਿੱਦਾਂ ਅਪਰੋਚ ਕਰ 55 ਸੈਕਿੰਡ ਦੇ ਕੋਈ 10 ਸੈਕਿੰਡ 'ਚ ਕਿੱਦਾਂ ਅਪਰੋਚ ਕਰ ਸਕਦੇ ਨੇ? ਈਜ਼ੀਐਸਟ ਥਿੰਗ ਹੈ ਆਨਲਾਈਨ ਜਾ ਕੇ ਇਨਕੁਆਇਰੀ ਫਾਰਮ ਭਰ ਕੇ, ਅਤੇ ਉੱਥੇ ਤੁਸੀਂ ਡੀਟੇਲਸ ਭਰ ਦਿਓ ਪਈ ਸਪੈਸ਼ਲਿਸਟ ਇੰਗੇਜਮੈਂਟ ਟੀਮ ਨਾਲ ਤੁਸੀਂ ਕੰਟੈਕਟ ਕਰਨਾ, ਤੇ ਫਿਰ ਅਸੀਂ ਨਾ ਕੋਈ ਕੰਟੈਕਟ ਕਰਕੇ ਉਹਨਾਂ ਨਾਲ ਗੱਲਬਾਤ ਕਰ ਸਕਦੇ ਹਾਂ, ਜਾਂ ਅਕਾਲ ਚੈਨਲ ਦੇ ਥਰੂ। ਮੈਂ ਕਹਿ ਨਹੀਂ ਲੱਗਾ ਸੀਗਾ ਬੰਦਾ ਜਿਹੜੀ ਕਿਹਾ, ਮੈਂ ਕਹਿ ਦੇਣਾ ਅਗਰ ਜੇ ਤੁਸੀਂ ਮਿਸ ਕਰ ਗਏ ਸਾਰਾ ਕੁਝ, ਕਾਲ ਅਸ, ਵਿਲ ਗਿਵ ਯੂ ਦ ਗਾਈਡਲਾਈਨ। ਤੇ ਮਨਵੀਤ, ਥੈਂਕ ਯੂ ਫॉर ਕਮਿੰਗ, really appreciate। I hope in the near future ਤੁਸੀਂ ਹੋਰ ਕੋਈ ਪ੍ਰੋਗਰੈਸ ਹੋ ਗਈ, going to come back again, and ਭਾਜੀ ਬਲਬੀਰ ਤੁਸੀਂ ਵੀ as well, and I really appreciate ਕਿ ਤੁਸੀਂ ਐਫਰਟ ਕਰਕੇ ਰਾਤ ਨੂੰ basically hard work ਹੈਗਾ doing your job, then coming here and inspire। ਸਾਡਾ ਫਰਜ਼ ਬਣਦਾ ਜੀ। Thank you. If you feel like that, I'm happy with that, because ਮੇਰਾ ਵੀ ਫਰਜ਼ ਬਣਦਾ ਇਸੇ ਕਰਕੇ। ਜ਼ਰੂਰ ਜੀ, ਨਹੀਂ ਸਾਡਾ ਫਰਜ਼ ਬਣਦਾ ਤੇ ਸਾਰੀ ਕੌਮ ਨੂੰ ਪਤਾ ਲੱਗੇ। ਥੈਂਕ ਯੂ ਸਰ। ਇਸੇ ਤਰ੍ਹਾਂ ਅਕਾਲ ਚੈਨਲ ਨੂੰ ਸਪੋਰਟ ਕਰਦੇ ਰਹੋ। ਕੱਲ੍ਹ ਸੁਬਾਹ 11 ਤੋਂ 12 ਵਜੇ ਮੇਰਾ ਹੋਮਿਓਪੈਥੀ ਦਾ ਪ੍ਰੋਗਰਾਮ ਹੋਏਗਾ। ਨੈਕਸਟ ਵੀਕ ਸੇਮ ਟਾਈਮ ਸੇਮ ਪਲੇਸ 'ਤੇ ਮੁਲਾਕਾਤ ਹੋਏਗੀ ਸਮ ਅਦਰ ਪੀਪਲ ਫਰੋਮ ਦੀ ਰੋਲ ਏਅਰ ਫੋਰਸ। ਤਬ ਤੱਕ ਤੁਹਾਨੂੰ ਰੱਬ ਰੱਖਾ। ਸਤਿ ਸ਼੍ਰੀ ਅਕਾਲ ਕਰੀਏ ਭਾਜੀ। ਸਤਿ ਸ਼੍ਰੀ ਸਤਿ ਸ਼੍ਰੀ ਅਕਾਲ ਜੀ।